शुरू करा दी। हेलो हाँ जी सर, करो जी स्टार्ट प्लीज। सत्कार जो डायरेक्टर साहब, ट्रेनिंग अफसर, वक्ख-वक्ख आईटीआई तो प्रिंसिपल साहबान, रिस्पेक्टेड इंस्ट्रक्टर साहबान, वक्ख-वक्ख आईटीआई तो जुड़े सिविल या सर्वेयर ट्रेड के सिखियार्थियों, नू मैं रणदीप सिंह बल, सर्वेयर इंस्ट्रक्टर गौरमेंट आईटीआई एससी फतेहगढ़ चूड़िया, वेलकम करदा। सो बहुत धन्यवाद आ निम्मी पंजाबी चैनल का, जिन्होंने करके आप एक टॉपिक नहीं सारे नाल मेल हो रहा। सो मैं अज का जो मेरा टॉपिक है वो बड़ा इंपॉर्टेंट है अज के युग लिए, क्योंकि ड्राफ्टमैन सिविल ते सवेर ट्रेड लिए दोवे बड़ा यूजफुल है। सो मैं अज के टॉपिक बारे गल करदा भी अज आप गल कर रहे हैं थैडोलाइट सर्वेइंग। थैडोलाइट एक इंस्ट्रूमेंट हैगा वा, इंस्ट्रूमेंट दे नाल आप सर्वे करते हैं, तो इंस्ट्रूमेंट दे करके यदा नाम जिहड़ा आप थैडोलाइट सर्वेइंग कहते हैं। पर अज दे साडे टास्क विच, अज जो साडा लैक्चर आ वो साडा थैडोलाइट दी जिहड़ी इंट्रोडक्शन दे उपर आ, ते सो थैडोलाइट सर्विंग एदी इंट्रोडक्शन की है। सो फार वी हैव मायरिंग हॉरिजेंटल एंगल विद यूज कंपास विद रिस्पेक्ट टू मरीडियंस। पहला आप की करते सी कि जिहड़ा हॉरिजेंटल एंगल सी आप मेजर करते सी कंपास ना, भावें वह कंपास जी प्रिज्मेटिक कंपास होंगी सी, भावें सर्वेयर कंपास सी, तो आप एक शब्द इतने आया मरीडियन। मरीडियन तो भाव साडा यह भी जिहड़ा धरती का नॉर्थ ते साउथ आ, इन्हां दोवां धुरियां नूं इमेजिनरी लाइन ज्वाइन करदी है, तो नॉर्थ साउथ पोल दैट इज ट्रू मरीडियन। इस तरह जिहड़ी मैगनैटिक नीडल आ उहदा जिहड़ा नॉर्थ साउथ आ दैट इज मैगनैटिक मरीडियन। सो मरीडियन दे रिस्पैक्ट ते आपां किसे पॉइंट दी, किसी ऑब्जेक्ट दी या किसी पोजीशन दी आपां बेयरिंग करदे सीगे। बेयरिंग करन तो बाद आपां उहदे एंगल करदे सीगे। सो जिहड़ा थैडोलाइट आ ये इहदे तों एडवांस हैगा वा, मतलब जिहड़ियां जिहड़े डिस्टेंस सिचुएटेड ने, कंसिडरेबल ने, दूर वाले डिस्टेंस ने, आपां उहनां दा डिस्टेंस जां उहनां दे हॉरीजेंटल एंगल मेजर कर सकते हैं। एक इहदा बेनीफिट यह भी हैगा कि आप हॉरीजेंटल एंगल दे नाल नाल वर्टिकल एंगल भी फाइंड कर सकते हैं। सो कंपास विच वर्टिकल एंगल आप फाइंड नहीं कर सकते, तो थैडोलाइट दे विच आप हॉरीजेंटल एंगल ते वर्टिकल एंगल दोवें ही फाइंड कर सकते हैं। ते दूसरा इनू मैं हम देखो पंजाबी दे विच कन्वर्ट किया वा, तुहाडे सामने स्लाइड हैगी आ, तुसीं इहनू वेख सकदे आ कि हुण तक असीं मरीडियन दे संबंध विच एक कंपास दी वरतों करके खतिजी कोणां नूं माप रहे हाँ, जो कि घट सही अते इस दी म्यारी लई संभव नहीं है। जदों दूरियां बहुत ज़्यादा दूर हुंदियां वा जां आपां हॉरीजेंटल एंगल जां वर्टिकल एंगल पढ़ने हुंदे आ, ते कंपास दे नाल थोड़ा सौखा नहीं हैगा, ते थैडोलाइट नाल आपां ये जिहड़े एंगल आ सौखे ही पढ़ सकदे हां। सो थैडोलाइट दी वरतों आपां खतिजी लंबकारी कोणां मापन लई कीती जांदी आ। जदों आपां थैडोलाइट एक दूजे स्थित होंगे ते एक उचाई जां मतलब खतिजी का मतलब होंगे वा हॉरीजेंटल, तो लंबकारी का मतलब होंगे वा वर्टिकल, तो इन्हां दे आपां माप लै सकते हैं। सो एक चीज लिखी भी थैडोलाइट चुंबकी कंपास नालों वधेरे सटीक है। सटीक मीनस ये ज्यादा वधिया वा, क्योंकि चुंबकी कंपास विच जिहड़ा एंगल आ वो आपां 30 मिनट तक मेजर कर सकते हैं। 30 मिनट्स ना मतलब भी आप 30 मिनट दा मतलब की हैगा, क्योंकि एंगल जिहड़ा वा एक राइट एंगल जिहड़ा हुंदा वा उहदे विच 90 डिग्री हुंदे आ, तो एक डिग्री दे जे 60 पार्ट कीते जान एक पार्ट नूं आपां 1 मिनट कहने आ, 1 मिनट दे जे 60 पार्ट कीते जान उहनूं आपां सैकंड कहने आ। सो जिहड़ी कंपास आ वो 30 मिनट
ਉਹਦੀ ਲੀਸਟ ਕਾਉਂਟ ਆ ਪਰ ਅਪਰੋਕਸੀਮੇਟਲੀ ਆਪਾਂ 15 ਮਿੰਟ ਤੱਕ ਵੀ ਲੈ ਜਾਂਦੇ ਹਾਂ ਪਰ ਜਿਹੜਾ ਥੈਡੋਲਾਈਟ ਆ ਉਹਦੀ ਆਪਾਂ ਲੀਸਟ ਕਾਉਂਟ ਘੱਟ ਤੋਂ ਘੱਟ ਆਪਾਂ 10 ਸੈਕਿੰਡ ਤੱਕ ਐਂਗਲ ਮਈਅਰ ਕਰ ਸਕਦੇ ਹਾਂ 20 ਸੈਕਿੰਡ 10 ਸੈਕਿੰਡ ਮੋਸਟਲੀ ਆਪਾਂ ਇਹ ਐਂਗਲ ਇਹਦੇ ਨਾਲ ਆਪਾਂ ਪੜ੍ਹਦੇ ਹਾਂ ਯੂਜ ਆਫ ਥੈਡੋਲਾਈਟ ਥੈਡੋਲਾਈਟ ਦੇ ਯੂਜ ਕੀ ਹੈਗੇ ਆ ਮਤਲਬ ਇਹਦੇ ਫਾਇਦੇ ਕੀ ਹੈਗੇ ਆ ਦਾ ਥੈਡੋਲਾਈਟ ਇਜ ਮੋਸਟ ਐਕੂਰੇਟ ਸਰਵੇਇੰਗ ਇੰਸਟਰੂਮੈਂਟ ਆ ਮੇਨਲੀ ਪਹਿਲਾ ਪੁਆਇੰਟ ਸਾਡਾ ਆ ਗਿਆ ਮਾਇਰਿੰਗ ਹੋਰੀਜੈਂਟਲ ਐਂਡ ਵਰਟੀਕਲ ਐਂਗਲ ਆਪਾਂ ਹੋਰੀਜੈਂਟਲ ਐਂਗਲ ਤੇ ਵਰਟੀਕਲ ਐਂਗਲ ਦੋਵੇਂ ਪੜ੍ਹ ਸਕਦੇ ਹਾਂ ਹੁਣ ਹੋਰੀਜੈਂਟਲ ਐਂਗਲ ਤੇ ਕੰਪਾਸ ਨਾਲ ਵੀ ਪੜ੍ਹਦੇ ਸੀ ਪਰ ਇਹਦੇ ਨਾਲ ਵਰਟੀਕਲ ਐਂਗਲ ਵਰਟੀਕਲ ਐਂਗਲ ਮੀਨਸ ਜਿੱਦਾਂ ਕੋਈ ਟਾਵਰ ਆ ਤੇ ਟਾਵਰ ਦੀ ਹਾਈਟ ਕੱਢਣੀ ਆ ਤੇ ਆਪਾਂ ਮਤਲਬ ਉਹਦਾ ਫਿਰ ਵਰਟੀਕਲ ਐਂਗਲ ਵਰਟੀਕਲ ਪਲੇਨ ਚ ਲੈਣਾ ਪੈਂਦਾ ਸੋ ਵਰਟੀਕਲ ਐਂਗਲ ਆਪਾਂ ਕੱਢ ਸਕਦੇ ਹਾਂ ਦੂਸਰਾ ਪੁਆਇੰਟ ਹੈਗਾ ਲੋਕੇਟਿੰਗ ਪੁਆਇੰਟਸ ਔਨ ਏ ਲਾਈਨ ਸੋ ਜਿੱਦਾਂ ਸਿਵਲ ਇੰਜੀਨੀਅਰ ਆ ਆਰਕੀਟੈਕਟਸ ਨੇ ਜਿਹਨਾਂ ਨੇ ਮੈਪ ਤਿਆਰ ਕੀਤਾ ਸੋ ਸਾਡੇ ਡਰਾਫਟਮੈਨਸ ਨੇ ਮਤਲਬ ਇੱਕ ਨਕਸ਼ਾ ਤਿਆਰ ਕਰਤਾ ਬਿਲਡਿੰਗ ਦਾ ਬਹੁਤ ਵਧੀਆ ਤੇ ਉਸ ਬਿਲਡਿੰਗ ਦੇ ਨਕਸ਼ੇ ਦੀ ਨਿਸ਼ਾਨਦੇਹੀ ਕਰਨੀ ਆ ਉਹਦੇ ਵਿੱਚ ਐਂਗੂਲਰ ਮਈਅਰਮੈਂਟਸ ਕੀਤੇ ਹੁੰਦੇ ਨੇ ਤੇ ਇਟ ਮੀਨਸ ਫਿਰ ਡਰਾਫਟਮੈਨ ਨੇ ਤੇ ਮੈਪ ਤਿਆਰ ਕਰਤਾ ਪਰ ਉਹਨਾਂ ਦੀ ਨਿਸ਼ਾਨਦੇਹੀ ਉਹ ਜੋ ਮੈਪ ਕਾਗਜ਼ ਤੇ ਡਰਾ ਕੀਤਾ ਵਾ ਉਹਨੂੰ ਗਰਾਊਂਡ ਤੇ ਮਾਰਕ ਕਰਾਉਣਾ ਵਾ ਸੋ ਆਪਾਂ ਉਹਦਾ ਗਰਾਊਂਡ ਤੇ ਲੋਕੇਸ਼ਨ ਕਰਨੀ ਆ ਸੋ ਸਾਡਾ ਥੈਡੋਲਾਈਟ ਇੱਥੇ ਹੈਲਪ ਕਰਦਾ ਵਾ ਜਿਵੇਂ ਕੋਈ ਸੜਕ ਆ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਵਾ ਸੋ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਨੇ ਰੋਡ ਦਾ ਜਿਹੜਾ ਡਿਜ਼ਾਈਨ ਆ ਦਿੱਲੀ ਦੇ ਵਿੱਚ ਬਣਾਇਆ ਪਰ ਰੋਡ ਜਿਹੜਾ ਵਾ ਇੱਥੇ ਅੰਮ੍ਰਿਤਸਰ ਤੋਂ ਪਠਾਨਕੋਟ ਤੱਕ ਬਣਦਾ ਪਿਆ ਸੋ ਇਟ ਮੀਨਸ ਉਹਦਾ ਜਿਹੜਾ ਡਿਜ਼ਾਈਨ ਆ ਉਹਨੂੰ ਫਿਰ ਇਸ ਜਗ੍ਹਾ ਤੇ ਲੋਕੇਸ਼ਨ ਉਹਦਾ ਲੋਕੇਟ ਕਰਾਉਣਾ ਦੈਟ ਇਜ ਲੋਕੇਸ਼ਨ ਸਰਵੇ ਤੇ ਦਾ ਐਵਰੀ ਆਸਪੈਕਟਸ ਲੋਕੇਟ ਬਾਏ ਥੈਡੋਲਾਈਟ ਸੋ ਲੋਕੇਟਿੰਗ ਦਾ ਪੁਆਇੰਟ ਔਨ ਦਾ ਲਾਈਨ ਸੋ ਪ੍ਰਲੋਂਗਿੰਗ ਸਰਵੇ ਲਾਈਨ ਪ੍ਰਲੋਂਗਿੰਗ ਮੈਨੇ ਹੁੰਦਾ ਵੀ ਆਪਾਂ ਲਾਈਨ ਨੂੰ ਪ੍ਰਲੋਂਗ ਕਰਨਾ ਵਾ ਅੱਗੇ ਬੰਨੇ ਆਪਾਂ ਪ੍ਰਲੋਂਗ ਕਰਨਾ ਵਾ ਅੱਗੇ ਲਾਈਨ ਨੂੰ ਵਧਾਉਣਾ ਵਾ ਤੇ ਆਪਾਂ ਥੈਡੋਲਾਈਟ ਨਾਲ ਸੌਖਾ ਹੀ ਕਰ ਸਕਦੇ ਹਾਂ ਇਸ ਤੋਂ ਬਾਅਦ ਫਾਈਂਡਿੰਗ ਡਿਫਰੈਂਸ ਆਫ ਲੈਵਲ ਜ਼ਿਆਦਾਤਰ ਤੁਸੀਂ ਦੇਖਿਆ ਹੋਊਗਾ ਵੀ ਡੰਪੀ ਲੈਵਲ ਆ ਆਟੋ ਲੈਵਲ ਆ ਉਹਦੇ ਨਾਲ ਆਪਾਂ ਲੈਵਲ ਕਰਦੇ ਹਾਂ ਪਰ ਇਹਦਾ ਇੱਕ ਬੈਨੀਫਿਟ ਇਹ ਵੀ ਹੈਗਾ ਜੋ ਕਿ ਇਹਦੇ ਨਾਲ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦਾ ਲੈਵਲ ਦਾ ਡਿਫਰੈਂਸ ਵੀ ਕੱਢ ਸਕਦੇ ਹਾਂ ਕਿਉਂਕਿ ਇਹਦੇ ਵਿੱਚ ਟੈਲੀਸਕੋਪ ਲੱਗੀ ਆ ਇਹਦੇ ਵਿੱਚ ਵੀ ਲਾਈਨ ਆਫ ਕੋਲੀਮੇਸ਼ਨ ਆ ਪਰ ਇਹਦੇ ਵਿੱਚ ਕੀ ਆ ਵੀ ਲਾਈਨ ਆਫ ਕੋਲੀਮੇਸ਼ਨ ਜਿਹੜੀ ਆ ਜਿਹੜਾ ਟੈਲੀਸਕੋਪ ਆ ਉਹਨੂੰ ਬਿਲਕੁਲ ਹੋਰੀਜੈਂਟਲ ਕੀਤਾ ਜਾਂਦਾ ਵਾ ਉਹਦੇ ਨਾਲ ਫਿਰ ਲਾਈਨ ਆਫ ਕੋਲੀਮੇਸ਼ਨ ਬਣ ਜਾਂਦੀ ਹੈ ਇਹਦੀ ਲਾਈਨ ਆਫ ਸਾਈਟ ਤੇ ਆਪਾਂ ਫਿਰ ਸਟਾਫ ਰੱਖ ਕੇ ਆਪਾਂ ਲੈਵਲ ਵੀ ਕਰ ਸਕਦੇ ਹਾਂ ਸੈਟਿੰਗ ਆਊਟ ਗ੍ਰੇਡਸ ਹੁਣ ਆਪਾਂ ਗ੍ਰੇਡੇਸ਼ਨ ਕਰਨੀ ਆ ਗ੍ਰੇਡ ਕਰਨਾ ਵਾ ਜਿੱਦਾਂ ਸਲੋਪ ਦੇਣੀ ਆ ਰੋਡ ਦਾ ਗ੍ਰੇਡ ਬਣਾਉਣਾ ਵਾ ਤੇ ਆਪਾਂ ਗ੍ਰੇਡੇਸ਼ਨ ਵੀ ਕਰ ਸਕਦੇ ਹਾਂ ਰੇਂਜਿੰਗ ਕਰਵਸ ਰੇਂਜਿੰਗ ਕਰਵਸ ਕੀ ਹੁੰਦਾ ਵਾ ਕਿ ਜਿੱਦਾਂ ਸੜਕ ਆ ਸੜਕ ਦੇ ਮੋੜ ਹੁੰਦੇ ਆ ਤੇ ਮੋੜ ਸੜਕ ਦਾ ਮੋੜ ਆਇਆ ਤੇ ਉੱਥੇ ਗਲਾਈ ਹੋਊਗੀ ਨਾ ਤੇ ਜਾਂ ਰੇਲਵੇ ਲਾਈਨ ਆ ਰੇਲਵੇ ਲਾਈਨ ਦਾ ਜੇ ਕੋਈ ਮੋੜ ਆਉਂਦਾ ਵਾ ਤੇ ਉਹ ਮੋੜ ਇੱਕ ਗੁਲਾਈ ਦੇ ਵਿੱਚ ਹੁੰਦਾ ਵਾ ਤੇ ਇਟ ਮੀਨਸ ਆਪਾਂ ਕਰਵ ਨੂੰ ਜੇ ਰੇਂਜ ਕਰਨਾ ਵਾ ਰੇਂਜਿੰਗ ਆਫ ਕਰਵ ਜਿਹੜੀ ਆ ਦੈਟ ਇਜ਼ ਆਲਸੋ ਵੈਰੀ ਈਜ਼ੀ ਡਨ ਬਾਏ ਥੈਡੋਲਾਈਟ ਥੈਡੋਲਾਈਟ ਦੇ ਨਾਲ ਆਪਾਂ ਉਹਨੂੰ ਕਰ ਸਕਦੇ ਸੋ ਟੈਕੋਮੀਟ੍ਰਿਕ ਸਰਵੇ ਇੱਕ ਸ਼ਬਦ ਹੈਗਾ ਟੈਕੋਮੀਟ੍ਰਿਕ ਸਰਵੇ ਇਹ ਟੈਕੋਮੀਟ੍ਰਿਕ ਸਰਵੇ ਦਾ ਮਤਲਬ ਇਹ ਹੈਗਾ ਵੀ ਜਿਹੜਾ ਥੈਡੋਲਾਈਟ ਆ ਸਾਡਾ ਟ੍ਰਾਂਜਿਟ ਥੈਡੋਲਾਈਟ ਆ ਉਹਦਾ ਡਾਇਆਫਰਾਮ ਹੁੰਦਾ ਵਾ ਤੇ ਡਾਇਆਫਰਾਮ ਦੇ ਵਿੱਚ ਕਰੋਸ ਹੇਅਰ ਲੱਗਾ ਹੁੰਦਾ ਕਰੋਸ ਹੇਅਰ ਦੇ ਨਾਲ ਆਪਾਂ ਇੱਕ ਵਾਇਰ ਲਾ ਦਿੰਦੇ ਹਾਂ ਉਸ ਵਾਇਰ ਦਾ ਨਾਂ ਸਟੈਡੀਆ ਵਾਇਰ ਹੁੰਦਾ ਵਾ ਦੈਨ ਜਦੋਂ ਅਸੀਂ ਸਟੈਡੀਆ ਵਾਇਰ ਵਿੱਚ ਫਿੱਟ ਕਰ ਦਿੰਦੇ ਹਾਂ ਤੋ ਇਟ ਮੀਨਸ ਉਹ ਜਿਹੜਾ ਥੈਡੋਲਾਈਟ ਆ ਉਹਦਾ ਨਾਂ ਫਿਰ ਕੀ ਬਣ ਜਾਂਦਾ ਟੈਕੋਮੀਟਰ ਤੇ ਉਸ ਸਰਵੇ ਨੂੰ ਫਿਰ ਆਪਾਂ ਟੈਕੋਮੀਟਰ ਸਰਵੇ ਕਹਿੰਦੇ ਹਾਂ ਇਨ ਦੀ ਸੈਂਸ ਉਹ ਥੈਡੋਲਾਈਟ ਹੀ ਹੁੰਦਾ ਵਾ ਪਰ ਉਹਦੇ ਚ ਵਾਧਾ ਕੀ ਕਰਤਾ ਕਿ ਉਹਦੇ ਡਾਇਆਫਰਾਮ ਦੇ ਵਿੱਚ ਆਪਾਂ ਡਾਇਆਫਰਾਮ ਦੇ ਜਿਹੜਾ ਕਰੋਸ ਹੇਅਰ ਆ ਉਹਦੇ ਨਾਲ ਸਟੈਡੀਆ ਵਾਇਰ ਲਾ ਦਿੱਤੀ ਤੇ ਟੈਕੋਮੀਟ੍ਰਿਕ ਸਰਵੇ ਜਿੱਦਾਂ ਆਪਾਂ ਕੰਟੂਰਿੰਗ ਕਰਦੇ ਹਾਂ ਜਾਂ ਜੇ ਉਹ ਜਗ੍ਹਾ ਵਾ ਜਿੱਥੇ ਹੋਰੀਜੈਂਟਲ ਡਿਸਟੈਂਸ ਕੱਢਣਾ ਔਖਾ ਹੋਵੇ ਜਿੱਦਾਂ ਕੋਈ ਸਵੈਂਪ ਏਰੀਆ ਵਾ ਉੱਥੇ ਫਿਰ ਮਤਲਬ ਆਪਾਂ ਟੈਕੋਮੀਟ੍ਰਿਕ ਸਰਵੇ ਨਾਲ ਈਜ਼ੀਲੀ ਆਪਾਂ ਹੋਰੀਜੈਂਟਲ ਡਿਸਟੈਂਸ ਮਈਅਰ ਕਰ ਸਕਦੇ ਹਾਂ ਇਹਨੂੰ ਪੰਜਾਬੀ ਦੇ ਵਿੱਚ ਆਪਾਂ ਕੀਤਾ ਤੁਸੀਂ ਪੜ੍ਹ ਸਕਦੇ ਹਾਂ ਥੈਡੋਲਾਈਟ ਇੱਕ ਸਭ ਤੋਂ ਸਹੀ ਨਿਰੀਖਣ ਕਰਨ ਵਾਲਾ ਸਾਧਨ ਹੈ ਜੋ ਮੁੱਖ ਤੌਰ ਤੇ ਇਸ ਦੇ ਵਰਤਿਆ ਜਾਂਦਾ ਹੈ ਤੇ ਖਿਤਿਜੀ ਲੰਬਕਾਰੀ ਕੋਣਾਂ ਨੂੰ ਮਾਪਣਾ ਇੱਕ ਲਾਈਨ ਤੋਂ ਬਿੰਦੂ ਲੱਭਣੇ ਲੰਬੇ ਸਮੇਂ ਲਈ ਸਰਵੇਖਣ ਲਾਈਨਾਂ ਕਰਨੀਆਂ ਇਹ ਸਾਰਾ ਕੁਛ ਸਰ ਮੈਂ ਦੱਸ ਦਿੱਤਾ ਵਾ ਇਹਨੂੰ ਜਿਹੜੀ ਪਿਛਲੀ ਸਲਾਈਡ ਆ ਉਹਨੂੰ ਪੰਜਾਬੀ ਦੇ ਵਿੱਚ ਆਪਾਂ ਕਨਵਰਟ ਕੀਤਾ ਵਾ ਅੱਗੇ ਆ ਗਿਆ ਕਲਾਸੀਫਿਕੇਸ਼ਨ ਆਫ ਥੈਡੋਲਾਈਟ
थैडोलाइट का वर्गीकरण आप थैडोलाइट को किदा मतलब वर्गीकरण करते हैं बेस ऑफ होरिजेंटल एक्सिस थैडोलाइट का जो होरिजेंटल एक्सिस बेस से आप जिदा आप कहने ट्रांजिट थैडोलाइट नॉन ट्रांजिट थैडोलाइट बेस ऑन एंगल वर्नियर थैडोलाइट माइक्रोमीटर थैडोलाइट इलेक्ट्रॉनिक डिजिटल थैडोलाइट सो मैं पहला ये बारे थानू चंगी तरह दसदा वा इस तो अगली स्लाइड से आप चाहते हैं ये पंजाबी दे विच लिखा भी थैडोलाइट किस्म थैडोलाइट उपलब्ध तीन जिदा मतलब आप कह सकते हैं वर्नियर ट्रांजिट थैडोलाइट आ डिजिटल थैडोलाइट आ कुल स्टेशन वालों का टोटल स्टेशन ये भी एक तरह का थैडोलाइट का ही सुधरिया रूप है सो टाइप्स ऑफ थैडोलाइट देर आर डिफरेंट टाइप्स ऑफ थैडोलाइट मे बी क्लासीफाई इंटू थ्री ब्रॉड कैटागरी पहली आ गई वर्नियर ट्रांजिट थैडोलाइट फिर डिजिटल थैडोलाइट से फिर टोटल स्टेशन हुण क्लासीफिकेशन ये असी पढ़ ली है हुण देखो ट्रांजिट थैडोलाइट की हुंदा वा it thedolite is called transit thedolite when its telescope can be transit revolve through a complete revolution about its horizontal axis in the vertical plane dekho jehda thedolite a odi jehdi telescope a jehdi durbin hegi a na oh durbin apne horizontal axis de aale dwale pura chakkar laundi a so main tuhanu sarya nu kuch second waste le chalde a kise mele ch आप चलो पिछे हम कोविड-19 करके मेले नहीं लग रहे पर आप मेलिया की याद आप मेलिया के पंगूड़े लगे होंगे तो पंगूड़े जेड़े आज वा कोई कहता वाला पंगूड़ा जी ड्रम वाला पंगूड़ा वा उस जो पंगूड़े तो आप बैठी का वा तो पंगूड़ा जो घूमता वा ए मतलब पूरा एक चक्कर लाता तो वह अपने होरिजेंटल एक्सिस के आले दुआले वर्टिकल प्लेन च घूमता वा तो जो वैन एनी थिंग रोटेट और रिवॉल्व अराउंड इट्स वर्टिकल एक्सिस that is said to be transiting eda matlab jehda thedolite jede telescope oh pangure vaangu pura chakkar la de ohnu aapa matlab ki kehne ha transit thedolite te non transit thedolite jehda pura chakkar nahi launda matlab aale da pura revolve nahi hundi matlab horizontal axis de aale dwale nahi hundi vernier thedolite jede vich vernier readings hundiyan wa kyunki vernier lagga hunda wa vernier reading padhi jandiyan that is vernier अजकल जिन्हें भी ट्रांजिट थैडोलाइट वर्नियर थैडोलाइट ही आ रहे हैं वेयर एज माइक्रोमीटर प्रोवाइडेड कई थैडोलाइट जिहड़े हुंदे ने उहदे विच हुण माइक्रोमीटर लगा होया कई बार वर्नियर रीडिंग पढ़नी सारयां दे लई संभव नहीं हुंदी ते उन्होंने फिर इलैक्ट्रॉनिक जिदा माइक्रोमीटर लाता वा उहदे नाल फिर आपां उहदी ग्रैजुएशन सौखी पढ़ लैंदे आ देखो जिहड़ा पहली तरह दा थैडोलाइट आ तुसीं सारे जणे वेखदे पए आ इहदी दूरबीन ते इह दूरबीन वेखो होरिजेंटल एक्सिस वर्नियर ट्रांजिट थैडोलाइट आ वर्नियर ए ट्रांजिट आ क्योंकि इहदी जिहड़ी टैलीस्कोप आ उह होरिजेंटल एक्सिस दे आले दुआले पूरा चक्कर लाउंदी है सो इहनू आपां वर्नियर ट्रांजिट थैडोलाइट कहिंदे आ देखो जिहड़ी मैं गल कीती नॉन ट्रांजिट दी इह थैडोलाइट पुराने तरह दा थैडोलाइट आ इह लेट विक्टोरियन ब्रास ट्रांजिट थैडोलाइट आ मतलब ब्रास हो गया पित्तल का बनिया वेखो तो ये कंपेरिजन करो एखो वर्टिकल सर्कल कवर वा एखो सामने मतलब ये नॉन ट्रांजिट है ये टैलीस्कोप जी रोटेट नहीं होंगी सो ये बहुत पुराने समय का है अजक यूज नहीं होंगे डिफरेंट टाइप्स ऑफ थैडोलाइट की फिगर तुम्हारे सामने आ गई है ये डिजिटल थैडोलाइट भी है ये ट्रांजिट वर्नियर थैडोलाइट्स ये वक् वक् फिगर्स देखते पे यह देखो माइक्रोमीटर जिस लगा वा वो थैडोलाइट ये जो वर्नियर रीडिंग जी माइक्रोमीटर ना पढ़ी जाती है यह जो इलेक्ट्रॉनिक डिजिटल थैडोलाइट आ ये वेखो जो काम तुम मैनुअली करते हैं जो रीडिंग पढ़नी है वो सारा कंप्यूटर सॉफ्टवेयर लगा वा वो आप करता वा तो बड़ा ये एक्यूरेट है टोटल स्टेशन अजकल वेखो थैडोलाइट भी बहुत घट यूज हों टोटल स्टेशन भी थैडोलाइट का सुधरिया रूप है क्योंकि जो थैडोलाइट से ऑपरेशन करते हैं
थैडोलाइट दे विच जिन्नी भी आप मतलब अपने मैनुअली काम करते हैं जिदा गेल टवर्स बनाना कोआर्डीनेट्स तैयार करने परलोंगिंग लाइन करनी लोकेशन सर्वे करना सो सारा ये एक सॉफ्टवेयर जिहड़ा वा ना इस इंस्ट्रूमेंट दे विच हुंदा वा इलैक्ट्रॉनिक इंस्ट्रूमेंट आ दिस इंस्ट्रूमेंट आल पैरामिट्स हुंदे इहदे विच सारे पैरामिट्स हुंदे ने मापदंड कि तुसीं लोकेशन सर्वे करना वा तुसीं किहड़ा काम करना वा ਉਹ ਤੁਸੀਂ ਮਤਲਬ ਉਹ ਸੋਫਟਵੇਅਰ ਉਹਦੇ ਚ ਸਾਰਾ ਕੁਝ ਫਿੱਟ ਹੁੰਦਾ ਇਹ ਬਹੁਤ ਹੀ ਐਕੂਰੇਟ ਇੰਸਟਰੂਮੈਂਟ ਆ ਕਿਉਂਕਿ ਜਿਹੜਾ ਥੈਡੋਲਾਈਟ ਸੀਗਾ ਟ੍ਰਾਂਜਿਟ ਥੈਡੋਲਾਈਟ ਉਹਦੀ ਲੀਸਟ ਕਾਊਂਟ ਜਿਹੜੀ 10 ਸੈਕਿੰਡ ਸੀ ਪਰ ਤੁਸੀਂ ਇੱਥੇ ਮੇਰੇ ਖਿਆਲ ਦੇਖਦੇ ਹੋਗੇ ਸਾਰੇ ਜਾਣੇ ਇਹਦੀ ਜਿਹੜੀ ਲੀਸਟ ਕਾਊਂਟ ਆ ਉਹ 0.1 ਸੈਕਿੰਡ ਆ ਇਹਦਾ ਮਤਲਬ 1 ਸੈਕਿੰਡ ਦਾ ਵੀ 10ਵਾਂ ਹਿੱਸਾ ਆਪਾਂ ਮਤਲਬ ਇਹਦੇ ਨਾਲ ਇਹਦੀ ਰੀਡਿੰਗ ਕਿੰਨਾ ਮਤਲਬ ਇਹ ਐਕੂਰੇਟ ਹੈਗਾ ਵਾ ਇਹ ਪੰਜਾਬੀ ਚ ਦਿੱਤਾ ਹੈਗਾ ਇਹ ਇੱਕ ਇਲੈਕਟ੍ਰੋਨਿਕ ਉਪਕਰਨ ਹੈ ਇਸ ਸਾਧਨ ਵਿੱਚ ਸਰਵੇਖਣ ਦੁਆਰਾ ਜਾਣ ਵਾਲੇ ਸਾਰੇ ਮਾਪਦੰਡ ਪ੍ਰਾਪਤ ਕੀਤੇ ਜਾ ਸਕਦੇ ਹੈ ਜੋ ਵੀ ਤੁਸੀਂ ਕਰਨਾ ਚਾਹੁੰਦੇ ਹਾਂ ਇਹ ਦੇਖੋ ਮੇਰੇ ਸਾਥੀ ਜਗਜੀਤ ਸਿੰਘ ਹੈਗੇ ਆ ਗੌਰਮੈਂਟ ਆਈ ਟੀ ਆਈ ਫਤਿਹਗੜ੍ਹ ਚੂੜੀਆਂ ਸਾਡੇ ਕੋਲ ਟੋਟਲ ਸਟੇਸ਼ਨ ਆ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਇਹ ਮਤਲਬ ਟੋਟਲ ਸਟੇਸ਼ਨ ਜਿਹੜਾ ਵਾ ਉਹਦੇ ਤੇ ਆਪਾਂ ਕੰਮ ਕਰਦੇ ਪਏ ਹਾਂ ਸੋ ਤੁਸੀਂ ਇਹ ਅੱਜ ਇਸ ਤਰ੍ਹਾਂ ਦਾ ਜਿਹੜਾ ਟੋਟਲ ਸਟੇਸ਼ਨ ਆ ਯੂਜ਼ ਕੀਤਾ ਜਾਂਦਾ ਵਾ ਥੈਡੋਲਾਈਟ ਵੀ ਬਹੁਤ ਘੱਟ ਯੂਜ ਕਰਦੇ ਆ ਥੈਡੋਲਾਈਟ ਦਾ ਸੁਧਰਿਆ ਰੂਪ ਜਿਹੜਾ ਵਾ ਇਲੈਕਟ੍ਰੋਨਿਕ ਮਤਲਬ ਐਡਵਾਂਸ ਜਿਹੜੀ ਟੈਕਨੋਲੋਜੀ ਆ ਸੋ ਇਹ ਜਿਹੜਾ ਟੋਟਲ ਸਟੇਸ਼ਨ ਦੀ ਤੁਸੀਂ ਫੋਟੋ ਦੇਖ ਰਹੇ ਹੋ ਇਸ ਤੋਂ ਬਾਅਦ ਥੈਡੋਲਾਈਟ ਦਾ ਮੈਂ ਸੈਕਸ਼ਨ ਦਿੱਤਾ ਹੋਇਆ ਵਾ ਤੁਸੀਂ ਸਾਰੇ ਵੇਖਦੇ ਪਏ ਆ ਇਹਦੇ ਵਿੱਚ ਲੈਵਲਿੰਗ ਹੈਡ ਆ ਇਸ ਤੋਂ ਬਾਅਦ ਆ ਇਹਦੇ ਵੱਖ ਵੱਖ ਪਾਰਟਸ ਹੈਗੇ ਨੇ ਟ੍ਰਾਈਪੋਡ ਲੈਗ ਆ ਟ੍ਰਾਈਪੋਡ ਹੈਡ ਆ ਟ੍ਰਾਈਬਿਟ ਹੈ ਇਹ ਸਾਰੇ ਬਾਰੇ ਆਪਾਂ ਗੱਲ ਕਰਦੇ ਹੁਣੇ ਮੇਨ ਕੰਪੋਨੈਂਟ ਆਫ ਟ੍ਰਾਂਜਿਟ ਹੈਡੋਲਾਈਟ ਹੁਣ ਮੇਨ ਜਿਹੜੇ ਕੰਪੋਨੈਂਟ ਆ ਟ੍ਰਾਂਜਿਟ ਹੈਡੋਲਾਈਟ ਦੇ ਕਿਹੜੇ ਕਿਹੜੇ ਆ ਟ੍ਰਾਈਬਿਟ ਆ ਫੁੱਟ ਸਕਰਿਊ ਆ ਟ੍ਰਾਈ ਬੈਕ ਆ ਲੈਵਲਿੰਗ ਹੈਡ ਆ ਸਪਿੰਡਲਸ ਆ ਲੋਅਰ ਪਲੇਟ ਆ ਅਪਰ ਪਲੇਟ ਆ ਏ ਫਰੇਮ ਆ ਟੀ ਫਰੇਮ ਆ ਐਲਟੀਟਿਊਡ ਬੱਬਲ ਆ ਕੰਪਾਸ ਆ ਟ੍ਰਾਈਪੋਡ ਆ ਇਹ ਸਾਰੇ ਥੈਡੋਲਾਈਟ ਦੇ ਕੰਪੋਨੈਂਟਸ ਹੈਗੇ ਕਿਉਂਕਿ ਕੋਈ ਵੀ ਜਿੱਦਾਂ ਸ਼ਹਿਰ ਜਾਂ ਮਹੱਲਾ ਵਾ ਜੇ ਕਿਤੇ ਪਹੁੰਚਣਾ ਹੋਵੇ ਤੇ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਨਾ ਵੀ ਇੱਥੇ ਆਹ ਚੀਜ਼ ਆ ਇਹਦਾ ਮਤਲਬ ਜੇ ਥੈਡੋਲਾਈਟ ਨੂੰ ਚਲਾਉਣਾ ਵਾ ਤੇ ਥੈਡੋਲਾਈਟ ਦੇ ਕੰਪੋਨੈਂਟ ਦੇ ਨਾਂ ਬਾਰੇ ਤੇ ਥੈਡੋਲਾਈਟ ਦੇ ਕੰਪੋਨੈਂਟਸ ਬਾਰੇ ਪਤਾ ਹੋਣਾ ਚਾਹੀਦਾ ਵੀ ਉਹ ਕਿਸ ਤਰ੍ਹਾਂ ਆਪਾਂ ਉੱਤੇ ਕੰਮ ਕਰਨਾ ਸੋ ਸਭ ਤੋਂ ਪਹਿਲਾਂ ਤੁਸੀਂ ਦੇਖਦੇ ਪਏ ਆ ਮੇਨ ਪਾਰਟਸ ਆਫ ਦਾ ਥੈਡੋਲਾਈਟ ਦੇਖੋ ਮੈਂ ਫਿਗਰ ਦੇ ਨਾਲ ਸਮਝਾ ਰਿਹਾ ਤੁਹਾਨੂੰ ਲੈਵਲਿੰਗ ਹੈਡ ਦੇ ਨਾਲ 7 ਨੰਬਰ ਲਾਲ ਪੈਨ ਨਾਲ ਬਣਿਆ ਵਾ ਲੈਵਲਿੰਗ ਹੈਡ ਇਜ ਯੂਜ਼ ਟੂ ਅਟੈਚ ਦਾ ਇੰਸਟਰੂਮੈਂਟ ਟੂ ਟ੍ਰਾਈਪੋਡ ਐਂਡ ਅਟੈਚ ਦਾ ਪਲੰਬ ਬੌਕਸ ਅਲੋਂਗ ਦਾ ਵਰਟੀਕਲ ਐਕਸਿਸ ਆਫ ਦਾ ਇੰਸਟਰੂਮੈਂਟ ਤੁਸੀਂ ਆ 7 ਨੰਬਰ 'ਚ ਦੇਖੋਗੇ ਲੈਵਲਿੰਗ ਹੈਡ ਜਿਹੜਾ ਇਹਦਾ ਸੈਕਸ਼ਨ ਦਿੱਤਾ ਹੈਗਾ ਲੈਵਲਿੰਗ ਹੈਡ ਕੀ ਕੰਮ ਕਰਦਾ ਵਾ ਕਿ ਇਹ ਅਟੈਚ ਕਰਦਾ ਇੰਸਟਰੂਮੈਂਟ ਨੂੰ ਟ੍ਰਾਈਪੋਡ ਟ੍ਰਾਈ ਦਾ ਮਤਲਬ 3 ਪੋਟ ਮੈਨੇ ਲੱਤਾਂ ਇਹਦਾ ਮਤਲਬ ਟ੍ਰਾਈਪੋਡ ਸਟੈਂਡ ਆ ਉਹਦੇ 'ਤੇ ਜੇ ਲਾਉਣਾ ਵਾ ਆਪਾਂ ਸਿੱਧੀ ਟੈਲੀਸਕੋਪ ਥੋੜ੍ਹੇ ਫਿੱਟ ਕਰ ਦਾਂਗੇ ਆਪਾਂ ਮਤਲਬ ਉਹਨੂੰ ਸਟੈਂਡ ਤੇ ਲਾਉਣ ਵਾਸਤੇ ਫਿਰ ਲੈਵਲਿੰਗ ਹੈਡ ਜਿਹੜਾ ਉਹ ਹੈਲਪ ਕਰਦਾ ਵਾ ਸੋ ਇਸ ਤਰ੍ਹਾਂ ਇਹਦੇ ਸਾਰੇ ਪਾਰਟ ਮੈਂ ਇਕੱਲੇ ਇਕੱਲੇ ਦਿੱਤੇ ਹੈਗੇ ਆ ਤੁਸੀਂ ਇਹਨੂੰ ਵੇਖ ਸਕਦੇ ਆ ਵਰਟੀਕਲ ਸਰਕਲ ਪਹਿਲੇ ਨੰਬਰ ਤੇ ਆ ਦੂਜੇ ਨੰਬਰ ਤੇ ਹੋਰੀਜੈਂਟਲ ਐਕਸਿਸ ਆ ਆ ਵੇਖੋ ਟੈਲੀਸਕੋਪ ਇਹਦੇ ਆਲੇ ਦੁਆਲੇ ਘੁੰਮਦੀ ਹੋਊਗੀ ਨਾ ਤਾਂ ਹੀ ਇਹਦਾ ਨਾਂ ਟ੍ਰਾਂਜਿਟ ਥੈਡੋਲਾਈਟ ਹੈਗਾ ਵਾ ਸੋ ਇਹ ਸਾਰੇ ਪਾਰਟ ਤੁਸੀਂ ਵੇਖ ਰਹੇ ਆ ਹੁਣ ਆਪਾਂ ਪਹਿਲਾਂ ਗੱਲ ਕੀਤੀ ਆ ਲੈਵਲਿੰਗ ਹੈਡ ਦੀ ਪੰਜਾਬੀ ਦੇ ਵਿੱਚ ਆ ਗਿਆ ਇਹ ਇੱਕ ਥੈਡੋਲਾਈਟ ਦਾ ਸਭ ਤੋਂ ਨੀਵਾਂ ਹਿੱਸਾ ਹੁੰਦਾ ਹੈ ਜੋ ਸਮਾਨ ਅੰਤਰ ਖਿਤਿਜੀ ਖਿਤਿਜੀ ਦਾ ਮਤਲਬ ਹੁੰਦਾ ਵਰਟੀਕਲ ਸੋਰੀ ਹੋਰੀਜੈਂਟਲ ਹੋਰੀਜੈਂਟਲ ਪਲੇਟਾਂ ਦੇ ਨਾਲ ਨਾਲ 3 ਲੈਵਲਿੰਗ ਪੇਚ ਲੱਗੇ ਹੁੰਦੇ ਆ ਜਿਨ ਤੋਂ ਜਿਹੜੇ ਲੈਵਲਿੰਗ ਪੇਚ ਹੁੰਦੇ ਨਾ ਉਹਨਾਂ ਨੂੰ ਅਸੀਂ ਪ੍ਰੈਕਟੀਕਲੀ ਕਹਿੰਦੇ ਹਾਂ ਫੁੱਟ ਸਕਰੂ ਆਪਾਂ ਫੁੱਟ ਸਕਰੂ ਲਾਏ ਹੁੰਦੇ ਆ ਜਿਹਦੇ ਨਾਲ ਉਹਨੂੰ ਲੈਵਲ ਕੀਤਾ ਜਾਂਦਾ ਵਾ ਤੁਸੀਂ ਦੇਖੋਗੇ ਇਹ ਫਿਗਰ ਹੈਗੀ ਆ ਇਹ ਮਤਲਬ ਸਾਡੇ ਆਈ ਟੀ ਆਈ ਦੇ ਸਟੂਡੈਂਟਸ ਪ੍ਰੈਕਟੀਕਲ ਕਰਦੇ ਸੀ ਕੋਵਿਡ-19 ਜਦੋਂ ਉੱਥੋਂ ਪਹਿਲਾਂ ਜਦੋਂ ਕਾਲਜ ਲੱਗਦੇ ਸੀਗੇ ਉਸੇ ਮੇਰੀਆਂ ਪਿਕਚਰ ਸੀਗੀਆਂ ਤੁਸੀਂ ਵੇਖ ਸਕਦੇ ਹਾਂ ਇਹਦੇ ਵਿੱਚ ਲੈਵਲਿੰਗ ਹੈਡ ਆ 2 ਲਾਈਨਾਂ ਪੈਰਲਲ ਨੇ ਤੇ ਆਹ ਵਿੱਚ ਫੁੱਟ ਸਕਰੂ ਲੱਗੇ ਹੈਗੇ ਇਹ ਫੁੱਟ ਸਕਰੂ ਜਿਹੜੇ ਆ ਨਾ ਇਹਨੂੰ ਲੈਵਲ ਕੰਮ ਕਰਨ ਦੇ ਕੰਮ ਆਉਂਦੇ ਆ ਇਹ ਦੇਖੋ ਜਿਹੜਾ ਸਾਡਾ ਇੱਕ ਇਹ ਵੀ ਇੱਕ ਥੈਡੋਲਾਈਟ ਆਪਾਂ ਲਾ ਕੇ ਸਟੂਡੈਂਟਸ ਨੂੰ ਸਮਝਾਇਆ ਜਾ ਰਿਹਾ ਇਹਦੇ ਵਿੱਚ ਤੁਸੀਂ ਇੱਕ ਚੀਜ਼ ਵੇਖਦੇ ਪਏ ਇੱਕ ਧਾਗਾ ਲਮਕ ਲੱਗਦਾ ਪਿਆ ਠਾਨ ਇਹ ਕੀ ਆ ਇਹਦੇ ਨਾਲ ਪਲੰਬ ਬੌਬ ਲੰਬੀ ਹੋਈ ਆ ਤੇ ਪਲੰਬ ਬੌਬ ਕੀ ਕੰਮ ਕਰਦੀ ਆ ਇਹਦੇ ਵਰਟੀਕਲ ਐਕਸਿਸ ਨੂੰ ਜੋ ਤੁਹਾਡਾ ਗਰਾਊਂਡ ਤੇ ਮਾਰਕ ਆ ਉਹਦੇ ਉੱਪਰ ਲੋਕੇਟ ਕਰਨ ਵਾਸਤੇ ਜਿਹਨੂੰ ਆਪਾਂ ਕਹਿੰਦੇ ਸੈਂਟਰਿੰਗ ਕਿਉਂਕਿ ਇਹਦਾ ਸੈਂਟਰ ਜਿਹੜਾ ਵਾ ਜਿਹੜਾ ਥੈਡੋਲਾਈਟ ਦਾ ਸੈਂਟਰ ਆ ਜਾਂ ਆਪਾਂ ਕਹਿ ਸਕਦੇ ਹਾਂ ਪੰਜਾਬੀ 'ਚ
कि जेड़ा इदा थैडोलाइट दा वर्टिकल एक्सस आ वो बिल्कुल जेड़ा बना जेड़ा ग्राउंड से स्टेशन आ जा ग्राउंड से मार्क आ उदे ऊपर वो इट इज डन बाय प्लम्बॉब आ देखो धागा लमकदा पिया इहदे थले आपां मतलब प्लम्बॉब लमकाई आ ते ओ जाके निशान दे नाल मिली हुई। अगे आ गया जी लोअर प्लेट जा सर्कल, इट इज एन एंगुलर होरीजेंटल प्लेट विद द ग्रेजुएटेड अमाउंट ऑफ फ्रॉम 0 to 360 डिग्री इन क्लॉकवाइज डायरेक्शन। देखो तुसी 18 नंबर जिहड़ा वा 18 नंबर नूं वेखदे आ थले एक प्लेट लगी आ इहदा सैक्शन दित्ता कट के, सो यह जिहड़ी प्लेट हुंदी आ इहनूं लोअर प्लेट कहिंदे आ, उहदे विच 0 to 360 तक मार्किंग कीती हुंदी आ, ते मतलब कहिण दा भाव वी 0 to 360 डिग्री तक आपां 0 to 360 तक उच्च डिग्री स्थितियां होंदियां, ते एक डिग्री नूं तीन पार्ट्स विच वंडिया हुंदा वा, ते एक पार्ट उहदा 20 सैकंड होगा क्योंकि एक 20 मिनट होगा सॉरी, ते एक एक डिग्री दे विच 60 मिनट हुंदे ने, ते तिन्ना नाल जो डिवाइड करांगे ते 20 मिनट एक पार्ट जिहड़ा शो करूगा। सो होरीजेंटल एंगल्स आर मेजर्ड विद दिस प्लेट, जिहड़ा होरीजेंटल एंगल आ उह आपां इहदे नाल मेजर करदे आ। ते एक गल होर तुहानूं दसनी चाहांगा, अगला पॉइंट लिखिया भी हैगा वा, साइज ऑफ थैडोलाइट इज डिफाइंड एज डिफाइंड बाय द डायमीटर ऑफ होरीजेंटल प्लेट सर्कल, जिहड़ा होरीजेंटल प्लेट जां सर्कल आ जिन्ना उहदा डाया होगा ना वो चीज़ जिहड़ी आ थैडोलाइट नूं डिफाइन करूगी, कि थैडोलाइट जिहड़ा वा ना थैडोलाइट का नेचर बारे दसूगी, भी डायामीटर जिहड़ा वा उहदा प्लेट का दैट इज द डिफाइन थैडोलाइट। अगे आ गई अपर प्लेट, अपर प्लेट देखो तुसीं 17 नंबर ते, तुसीं इधर फिगर बनी आ इधर 17 नंबर तुसीं देख सकते हैं, इहदे विच होरीजेंटल प्लेट ऑफ द समालर डायामीटर प्रोवाइडेड विद टू वर्नियर, उहदे हुण जिहड़ी होरीजेंटल प्लेट है पर इह थोड़ी जी छोटी हुंदी उहदे तों मेन प्लेट तों, इहदे विच की कीता हुंदा वा कि आपां मतलब दो वर्नियर पॉइंट दित्ते हुंदे ने, एक बन्ने ए लिखिया हुंदा एक बन्ने बी लिखिया हुंदा, ਇਹਦੇ ਵਿੱਚ ਜਿਹੜੀ ਮਾਰਕਿੰਗ ਆ ਉਹ 20 ਮਿੰਟ ਤੱਕ ਕੀਤੀ ਹੁੰਦੀ ਆ, ਇਹਦੇ ਵਿੱਚ 20 ਮਿੰਟ ਜਿਹੜੇ ਆ ਉਹਨਾਂ ਨੂੰ ਫਿਰ ਗੜੀ ਵੰਡਿਆ ਹੁੰਦਾ ਤਿੰਨਾਂ ਵਿੱਚ ਜਾਂ ਪੰਜਾਂ ਵਿੱਚ, ਜੇ ਤਿੰਨਾਂ 'ਚ ਹੋਊਗਾ ਉਹਦੀ ਲੀਸਟ ਕਾਊਂਟ ਫਿਰ 20 ਸੈਕਿੰਡ ਹੋਊਗੀ, ਅਤੇ ਜੇ ਪੰਜਾਂ 'ਚ ਫਿਰ 10। ਸੋ ਇਹ ਜਿਹੜੀ ਤੁਹਾਡੀ ਪਲੇਟ ਆ 17 ਨੰਬਰ 'ਤੇ, ਇਹ ਜਿਹੜੀ ਅਪਰ ਪਲੇਟ ਆ ਇਹਦੇ, ਇਹ ਆਪਾਂ ਇਹਨੂੰ ਵਰਨੀਅਰ ਪਲੇਟ ਵੀ ਕਹਿੰਦੇ ਹਾਂ, ਅਤੇ ਇਹ ਵਰਨੀਅਰ ਰੀਡਿੰਗ ਆਪਾਂ ਇਹ ਤੋਂ ਪੜ੍ਹਦੇ ਹਾਂ। ਸੋ ਪੰਜਾਬੀ 'ਚ ਦਿੱਤਾ ਹੈਗਾ ਵਾ, ਇਹਦੇ ਨਾਲ ਜਿਹੜੀ ਹੋਰੀਜੈਂਟਲ ਪਲੇਟ ਆ 0 to 360 ਹੁੰਦੀ ਆ, ਅਤੇ ਖਤਿਜੀ ਕੋਣ ਹੋਰੀਜੈਂਟਲ ਐਂਗਲ ਆਪਾਂ ਕੋਣ ਇਹਨਾਂ ਮਾਪ ਸਕਦੇ ਹਾਂ, ਅਤੇ ਥੈਡੋਲਾਈਟ ਦਾ ਆਕਾਰ ਹੋਰੀਜੈਂਟਲ ਚੱਕਰ ਦੇ ਵਿਆਸ ਦੁਆਰਾ ਪਰਿਭਾਸ਼ਿਤ ਕੀਤਾ ਜਾਂਦਾ। ਠੀਕ ਹੈ ਜੀ, ਇਸ ਤੋਂ ਬਾਅਦ ਆ ਗਿਆ ਕਲੈਂਪਸ ਐਂਡ ਟੇਂਜੈਂਟ ਸਕਰਿਊ। ਕਲੈਂਪਸ ਐਂਡ ਟੇਂਜੈਂਟ ਸਕਰਿਊ ਤੋਂ ਸਾਡਾ ਕੀ ਭਾਵ ਆ, ਵੀ ਜਿਹੜਾ ਤੁਹਾਡਾ ਥੈਡੋਲਾਈਟ ਹੁੰਦਾ ਵਾ ਉਹਦੇ ਵਿੱਚ ਕੁਝ ਸਕਰਿਊ ਦਿੱਤੇ ਹੁੰਦੇ ਆ, ਕਿਉਂਕਿ ਆਪਾਂ ਪਲੇਟ ਨੂੰ ਕਲੈਂਪ ਕਰਨਾ ਵਾ ਜਾਂ ਮਤਲਬ ਟੈਲੀਸਕੋਪ ਨੂੰ ਕਲੈਂਪ ਕਰਨਾ ਵਾ, ਟੈਂਜੈਂਟ ਸਕਰਿਊ ਹੁੰਦੇ ਨੇ। ਦੇਅਰ ਆਰ ਟੂ ਕਲੈਂਪਿੰਗ ਸਕਰਿਊ ਐਸੋਸੀਏਟ, ਟੈਂਜੈਂਟ ਸਕਰਿਊ ਵੀ ਹੁੰਦੇ ਨੇ ਵਿਦ ਦਾ ਪਲੇਟ, ਸੋ ਦੀਸ ਸਕਰਿਊ ਫੈਸਿਲੀਏਟ ਦ ਮੋਸ਼ਨ ਆਫ ਦਾ ਇੰਸਟਰੂਮੈਂਟ ਇਨ ਹੋਰੀਜੈਂਟਲ ਪਲੇਨ। ਇਹ ਦੋਵੇਂ ਜਿਹੜੇ ਸਕਰਿਊ ਹੁੰਦੇ ਨੇ ਉਹ ਜਿਹੜਾ ਇੰਸਟਰੂਮੈਂਟ ਆ ਉਹਨੂੰ ਜੋ ਮੂਵ ਕਰਦਾ ਵਾ ਹੋਰੀਜੈਂਟਲੀ, ਜਦੋਂ ਮੂਵ ਕਰਦਾ ਉਹਨੂੰ ਫੈਸਿਲੀਟ ਕਰਦੇ ਵੀ ਕਦੋਂ ਉਹਨੂੰ ਘੁਮਾਉਣਾ ਵਾ ਕਦੋਂ ਉਹਨੂੰ ਰੋਕਣਾ ਵਾ, ਉਹ ਕਲੈਂਪਿੰਗ ਸਕਰਿਊ ਨਾਲ ਆਪਾਂ ਕਰਨਾ ਹੁੰਦਾ। ਲੋਅਰ ਕਲੈਂਪ ਸਕਰਿਊ ਜਿਹੜਾ ਵਾ ਉਹ ਕੀ ਕਰਦਾ ਵਾ, ਲੋਅਰ ਕਲੈਂਪਿੰਗ ਸਕਰਿਊ ਜਿਹੜਾ ਵਾ ਉਹਦੇ ਵਿੱਚ ਤੁਸੀਂ 15-16 ਨੰਬਰ ਤੁਸੀਂ ਦੇਖੋਗੇ, ਇਹਦੇ 'ਚ ਲੋਅਰ ਕਲੈਂਪਿੰਗ ਸਕਰਿਊ ਕੀ ਕਰਦਾ ਵਾ, ਲੋਅਰ ਕਲੈਂਪਿੰਗ ਸਕਰਿਊ ਕੀ ਕਰਦਾ ਵਾ, ਵੀ ਜਿਹੜੀ ਲੋਅਰ ਪਲੇਟ ਆ ਉਹਨੂੰ ਮਤਲਬ ਸਟੋਪ ਕਰਦਾ ਵਾ, ਉਹਨੂੰ ਮੂਵ ਕਰਾਉਂਦਾ ਵਾ, ਜਦੋਂ ਉਹਨੂੰ ਲੋਕ ਕਰ ਦਿੰਦੇ ਆ ਲੋਅਰ ਕਲੈਂਪਿੰਗ ਸਕਰਿਊ ਨੂੰ, ਤੇ ਥੱਲੇ ਵਾਲੀ ਪਲੇਟ ਜਿਹੜੀ ਫਿਕਸ ਹੋ ਜਾਂਦੀ ਹੈ, ਤੇ ਲੋਅਰ ਪਲੇਟ ਮੂਵ ਜਦੋਂ ਤੁਸੀਂ ਇਹਦਾ ਥੱਲੇ ਵਾਲੀ ਜਿਹੜਾ ਕਲੰਪ ਆ ਲੋਅਰ ਕਲੰਪ ਜੇਕਰ ਆਪਾਂ ਟਾਈਟ ਕਰਤਾ ਤੇ ਕੀ ਹੁੰਦਾ ਵਾ ਵੀ ਅਪਰ ਪਲੇਟ ਤੇ ਜਿਹੜੀ ਲੋਅਰ ਪਲੇਟ ਆ ਦੋਵੇਂ ਫਿਕਸ ਹੋ ਜਾਂਦੀਆਂ, ਦੋਵੇਂ ਮੂਵ ਕਰਦੀਆਂ ਇਕੱਠੀਆਂ ਹੀ ਕੰਸਾਈਡ ਹੋ ਕੇ, ਤੇ ਜੇ ਅਸੀਂ ਜੇਕਰ ਉੱਪਰਲਾ ਕਲੰਪ ਵੀ ਆਪਾਂ ਕੱਸ ਦਿੰਦੇ ਹਾਂ ਥੱਲੇ ਵਾਲਾ ਕਲੰਪ ਵੀ ਕੱਸ ਦਿੰਦੇ ਹਾਂ, ਤੇ ਫਿਰ ਕੀ ਹੁੰਦਾ ਵਾ ਕਿ ਜਿਹੜੇ ਤੁਹਾਡਾ ਇੰਸਟਰੂਮੈਂਟ ਆ ਉਹ ਮੂਵ ਨਹੀਂ ਕਰਦਾ, ਉਹ ਨਹੀਂ ਕਿਤੇ ਹਿਲਦਾ। ਸੋ ਅਪਰ ਕਲੰਪ
ਜਿਹੜਾ ਵਾ ਉਹ ਜਦੋਂ ਆਪਾਂ ਉਹਨੂੰ ਅਪਰ ਕਲੰਪ ਨੂੰ ਜਦੋਂ ਆਪਾਂ ਟਾਈਟ ਕਰਦੇ ਹਾਂ ਤੇ ਫਿਰ ਕੀ ਕਰਦਾ ਵਾ ਕਿ ਜਿਹੜੀ ਅਪਰ ਪਲੇਟ ਆ ਉਹ ਉਹਨੂੰ ਮਤਲਬ ਸਟੋਪ ਕਰ ਦਿੰਦਾ ਵਾ ਸੋ ਅਪਰ ਕਲੰਪ ਸਕਰੂ ਲੁਕਸ ਔਰ ਰਿਲੀਜ਼ ਦਾ ਅਪਰ ਵਰਨੀਅਰ ਪਲੇਟ ਵੈਨ ਦਾ ਕਲੰਪ ਇਜ਼ ਰਿਲੀਜ਼ ਦਾ ਲੋਅਰ ਪਲੇਟ ਡਜ਼ ਨੋਟ ਮੂਵ ਬਟ ਦਾ ਅਪਰ ਵਰਨੀਅਰ ਪਲੇਟ ਮੂਵ ਵਿਦ ਦਾ ਜਦੋਂ ਅਸੀਂ ਲੋਅਰ ਕਲੰਪ ਕੱਸਿਆ ਵਾ ਪਰ ਅਪਰ ਕਲੰਪ ਲੂਜ਼ ਆ ਤੇ ਜਿਹੜੀ ਤੁਹਾਡੀ ਅਪਰ ਪਲੇਟ ਆ ਉਹ ਮੂਵ ਕਰਦੀ ਆ ਕਿਹੜੀ ਪਲੇਟ ਭਲਾ ਜਿਹੜੀ ਵਰਨੀਅਰ ਪਲੇਟ ਆਪਾਂ ਕਹਿੰਦੇ ਸੀ ਜਿੱਥੇ ਦੋ ਵਰਨੀਅਰ ਲੱਗੇ ਸੀ ਤੇ ਜਦੋਂ ਥੱਲੇ ਵਾਲੀ ਪਲੇਟ ਫਿਕਸ ਆ ਜੀਰੋ ਆ ਜਦੋਂ ਅਸੀਂ ਕਿਸੇ ਚੀਜ਼ ਦਾ ਐਂਗਲ ਪੜ੍ਹਨਾ ਵਾ ਮੈਂ ਤੁਹਾਨੂੰ ਮਤਲਬ ਪ੍ਰੈਕਟੀਕਲੀ ਥੋੜ੍ਹਾ ਦੱਸਣਾ ਚਾਹੁੰਦਾ ਜਦੋਂ ਅਸੀਂ ਐਂਗਲ ਪੜ੍ਹਨਾ ਵਾ ਤੇ ਅਸੀਂ ਕੀ ਕਰਨਾ ਵਾ ਵੀ ਪਹਿਲਾਂ ਜੀਰੋ ਜੀਰੋ ਸੈੱਟ ਕਰ ਲੈਣਾ ਜੋ ਅਪਰ ਪਲੇਟ ਦਾ ਤੇ ਜੋ ਲੋਅਰ ਪਲੇਟ ਦਾ ਆਪਾਂ ਫਿਰ ਕੀ ਕਰਨਾ ਵੀ ਜਿੱਥੇ ਅਪਰ ਕਲੰਪ ਜਿਹੜਾ ਵਾ ਉਹਨੂੰ ਆਪਾਂ ਟਾਈਟ ਕਰ ਦੇਣਾ ਵਾ ਤੇ ਲੋਅਰ ਕਲੰਪ ਨੂੰ ਆਪਾਂ ਲੂਜ਼ ਕਰ ਦੇਣਾ ਵਾ ਤੇ ਜਿਹੜਾ ਮੰਨ ਲਓ ਐਂਗਲ ਏ ਉਹ ਵੀ ਪੜ੍ਹਨਾ ਵਾ ਤੇ ਆਪਾਂ ਜਿਹੜਾ ਟੈਲੀਸਕੋਪ ਆ ਉਹਨੂੰ ਏ ਤੇ ਲੈ ਜਾਣਾ ਵਾ ਤੇ ਆਪਾਂ ਜੇ ਕਲੋਕ ਵਾਈਜ਼ ਪੜ੍ਹਨਾ ਜਾਂ ਐਂਟੀ ਕਲੋਕ ਵਾਈਜ਼ ਉਹਦੇ ਅਕੋਰਡਿੰਗ ਤੇ ਆਪਾਂ ਕੀ ਕਰਨਾ ਫਿਰ ਜਦੋਂ ਏ ਤੇ ਏ ਨੂੰ ਸਾਈਡ ਕੀਤਾ ਤੇ ਫਿਰ ਆਪਾਂ ਕੀ ਕੀਤਾ ਵੀ ਜਿਹੜਾ ਲੋਅਰ ਕਲੰਪ ਵਾ ਉਹਨੂੰ ਆਪਾਂ ਟਾਈਟ ਕਰਤਾ ਤੇ ਅਪਰ ਕਲੰਪ ਨੂੰ ਲੂਜ਼ ਕਰਾਂਗੇ ਤੇ ਜਦੋਂ ਬੀ ਤੱਕ ਜਾਵਾਂਗੇ ਨਾ ਦੇਖਦੇ ਦੇਖਦੇ ਤੇ ਫਿਰ ਅਪਰ ਪਲੇਟ ਜਿਹੜੀ ਮੂਵ ਹੋ ਜੂਗੀ ਤੇ ਥੱਲੇ ਵਾਲੀ ਪਲੇਟ ਉੱਥੇ ਹੀ ਆ ਇਹਦੇ ਨਾਲ ਫਿਰ ਆਪਾਂ ਐਂਗਲ ਪੜ ਸਕਦੇ ਹਾਂ ਉਹਦਾ ਅਗਲਾ ਠੀਕ ਹੈ ਜੀ ਸੋ ਅਪਰ ਟੈਂਜਨ ਸਕਰੂ ਜਿਹੜਾ ਵਾ ਇੱਕ ਅਪਰ ਟੈਂਜਿੰਗ ਸਕਰੂ ਹੁੰਦਾ ਵਾ ਇੱਕ ਕਲੈਂਪਿੰਗ ਸਕਰੂ ਵਾ ਇੱਕ ਟੈਂਜਨ ਸਕਰੂ ਆ ਕਈ ਜਿਹੜੇ ਸਰਵੇਅਰ ਨੇ ਉਸ ਟੈਂਜਨ ਸਕਰੂ ਨੂੰ ਸਲੋ ਮੋਸ਼ਨ ਵੀ ਕਹਿ ਦਿੰਦੇ ਆ ਕਿ ਜਿਸ ਤਰ੍ਹਾਂ ਮਤਲਬ ਕੀ ਹੈਗਾ ਵਾ ਜਿਹੜਾ ਇੰਸਟਰੂਮੈਂਟ ਆ ਉਹ ਬਹੁਤ ਐਕੂਰੇਟ ਆ ਤੇ ਬਹੁਤ ਲੀਸਟ ਉਹਦੀ ਕਾਊਂਟ ਹੈਗੀ ਸ਼ੋ ਤੇ ਉਹ ਕੀ ਹੈਗਾ ਕਿ ਫਿਰ ਕੀ ਹੁੰਦਾ ਵੀ ਆਪਾਂ ਦੋਵੇਂ ਕਲੰਪ ਜਿਹੜੇ ਆ ਉਹ ਟਾਈਟ ਕਰ ਦਿੰਦੇ ਹਾਂ ਤੇ ਫਿਰ ਆਪਾਂ ਸਲੋ ਜਿਹੜਾ ਮੋਸ਼ਨ ਆ ਜਾਂ ਟੈਂਜਨ ਸਕਰੂ ਆ ਉਹਦੇ ਨਾਲ ਫਿਰ ਆਪਾਂ ਮੂਵ ਕਰਾਉਂਦੇ ਹਾਂ ਤੇ ਫਿਰ ਉਹ ਜਿੱਦਾਂ ਇੱਥੇ ਲਿਖਿਆ ਦਾ ਅਪਰ ਟੈਂਜਨ ਸਕਰੂ ਅਲੋ ਦਾ ਫਾਈਨ ਐਡਜਸਟਮੈਂਟ ਮਤਲਬ ਜਿਹੜੀ ਬਹੁਤ ਫਾਈਨ ਐਡਜਸਟਮੈਂਟ ਆ ਜਿਵੇਂ ਮੈਂ ਤੁਹਾਨੂੰ ਫੋਰ ਐਗਜਾਮਪਲ ਕਹਿੰਦਾ ਵੀ ਕ੍ਰਿਕਟ ਦਾ ਮੈਚ ਜਦੋਂ ਬੰਦਾ ਕਈ ਬੰਦਿਆਂ ਨੂੰ ਡਾਊਟ ਹੁੰਦਾ ਵੀ ਲੈ ਵੀ ਇਹ ਨਹੀਂ ਆਊਟ ਹੋਇਆ ਜਾਂ ਕਿੱਦਾਂ ਫਿਰ ਉਹ ਸਲੋ ਮੋਸ਼ਨ ਦਿਖਾਉਂਦੇ ਨਾ ਤੇ ਫਿਰ ਹਰ ਚੀਜ਼ ਸਾਨੂੰ ਪਤਾ ਲੱਗ ਜਾਂਦੀ ਆ ਸੋ ਇਸ ਕਰਕੇ ਇਹ ਸਲੋਲੀ ਮੂਵ ਕਰਦਾ ਫਿਰ ਉਹ ਤੇ ਆਪਾਂ ਫਿਰ ਟੈਂਜਨ ਸਕਰੂ ਦੇ ਨਾਲ ਫਿਰ ਆਪਾਂ ਫਾਈਨ ਐਡਜਸਟਮੈਂਟ ਵੀ ਕਰ ਸਕਦੇ ਹਾਂ ਲਓ ਜੀ ਇਹ ਅੱਗੇ ਪੰਜਾਬੀ ਦੇ ਵਿੱਚ ਆ ਗਿਆ ਜੋ ਤੁਹਾਨੂੰ ਸਮਝਾਇਆ ਗਿਆ ਇਹ ਪੇਚ ਗੇਟ ਦੀ ਗਤੀ ਨੂੰ ਸਹੂਲਤ ਦਿੰਦੇ ਆ ਲੋਅਰ ਕਲੈਮ ਪੇਚ ਲਾਕ ਕਰਦਾ ਹੈ ਹੇਠਲੀ ਪਲੇਟ ਨੂੰ ਜਦੋਂ ਇਹ ਪੇਚ ਤਾਲਾ ਬੰਦ ਹੁੰਦਾ ਹੈ ਤਾਂ ਦੋਵੇਂ ਉੱਪਰਲੀਆਂ ਤੇ ਨੀਲੀਆਂ ਪਲੇਟਾਂ ਜਿਹੜੀਆਂ ਉੱਪਰਲੀਆਂ ਪਲੇਟਾਂ ਇਕੱਠੀਆਂ ਹੁੰਦੀਆਂ ਸੰਬੰਧਿਤ ਉੱਪਰਲਾ ਕਲੰਪ ਜਿਹੜਾ ਵਾ ਉੱਪਰਲੀ ਪਲੇਟ ਨੂੰ ਕੰਟਰੋਲ ਕਰਦਾ ਵਾ ਇਸ ਤੋਂ ਬਾਅਦ ਆ ਗਿਆ ਪਲੇਟ ਲੈਵਲਸ ਪਲੇਟ ਲੈਵਲਸ ਕੀ ਆ ਇੱਕ ਸਪਿਰਿਟ ਲੈਵਲ ਹੁੰਦਾ ਵਾ ਸਪਿਰਿਟ ਲੈਵਲ ਵਿਦ ਬੱਬਲ ਉਹਦੇ ਵਿੱਚ ਬੁਲਬਲਾ ਹੁੰਦਾ ਵਾ ਜਿਹਦੇ ਉੱਪਰ ਗ੍ਰੈਜੂਏਸ਼ਨ ਕੀਤੀ ਹੁੰਦੀ ਆ ਗਲਾਸ ਕਵਰ ਲੱਗਾ ਹੁੰਦਾ ਇਹ ਕਾਹਦੇ ਵਾਸਤੇ ਲਾਉਂਦੇ ਆ ਸਿੰਗਲ ਲੈਵਲ ਔਰ ਟੂ ਲੈਵਲ ਆਪਾਂ ਲਾਉਂਦੇ ਹਾਂ ਪਰਪੈਂਡੀਕੁਲਰ ਮਤਲਬ ਜੇ ਸਿੰਗਲ ਲੈਵਲ ਵੀ ਲਾ ਸਕਦੇ ਹਾਂ ਲੋਅਰ ਅਪਰ ਪਲੇਟ ਦੇ ਉੱਪਰ ਆਪਾਂ ਦੋ ਲੈਵਲ ਵੀ ਲਾ ਕਈ ਜਗ੍ਹਾ ਤੇ ਲੱਗੇ ਹੁੰਦੇ ਨੇ ਕਈ ਇੰਸਟਰੂਮੈਂਟ ਤੇ ਉਹਨੂੰ ਉਹ ਪਰ ਦੋਵੇਂ ਜਿਹੜੇ ਲੈਵਲ ਹੁੰਦੇ ਨੇ ਉਹ ਇੱਕ ਦੂਜੇ ਉੱਪਰ ਰਾਈਟ ਐਂਗਲ ਤੇ ਹੁੰਦੇ ਨੇ ਤੇ ਉਹ ਕੀ ਕਰਦੇ ਪ੍ਰੋਵਾਈਡ ਦਾ ਸਪਿਰਿਟ ਲੈਵਲ ਕੈਨ ਬੀ ਐਡਜਸਟ ਵਿਦ ਦਾ ਫੁੱਟ ਸਕਰੂ ਜਿਹੜਾ ਸਪਿਰਿਟ ਲੈਵਲ ਆ ਉਹਨੂੰ ਜੋ ਲੈਵਲ ਕਰਨਾ ਜਿਹੜੇ ਫੁੱਟ ਸਕਰੂ ਹੈਗੇ ਨੇ ਫੁੱਟ ਸਕਰੂ ਤੁਸੀਂ ਵੇਖਦੇ ਪਏ ਆ 21 ਨੰਬਰ ਤੇ 7 ਨੰਬਰ ਇਹਦੇ ਇਹ ਮਤਲਬ ਫੁੱਟ 21 ਨੰਬਰ ਸੋ 21 ਨੰਬਰ ਤੇ 7 ਨੰਬਰ ਇਹਦੇ ਵਿੱਚ ਲੈਵਲਿੰਗ ਹੈਡ ਥੱਲੇ ਫੁੱਟ ਸਕਰੂ ਲੱਗੇ ਆ ਉਹਦੇ ਨਾਲ ਆਪਾਂ ਉਹ ਬੱਬਲ ਨੂੰ ਸੈਂਟਰ 'ਚ ਲਿਆਉਂਦੇ ਹਾਂ ਇਹ ਕਿਉਂ ਕਰਦੇ ਹਾਂ ਕਿਉਂਕਿ ਆਪਾਂ ਇੰਸਟਰੂਮੈਂਟ ਨੂੰ ਲੈਵਲ 'ਚ ਕਰਨਾ ਵਾ ਕਿਉਂਕਿ ਜਿਹੜੀ ਜ਼ਮੀਨ ਆ ਉਹ ਤੇ ਉੱਚੀ ਨਹੀਂ ਹੋਊਗੀ ਜੇ ਆਪਾਂ ਸਟੈਂਡ ਲਾਇਆ ਪਰ ਕੀ ਹੈਗਾ ਵਾ ਵੀ ਆਪਾਂ ਜਿਹੜਾ ਵੀ ਕੰਮ ਕਰਨਾ ਵਾ ਉਹ ਲੈਵਲ 'ਚ ਆਪਾਂ ਉਹਨੂੰ ਕਰਨਾ ਇੰਸਟਰੂਮੈਂਟ ਨੂੰ ਤੇ ਉਹ ਇੰਸਟਰੂਮੈਂਟ ਨੂੰ ਲੈਵਲ ਕਰਨ ਵਾਸਤੇ ਆਪਾਂ ਫਿਰ ਬੱਬਲ ਲੱਗਾ ਵਾ ਉਹ ਬੱਬਲ ਦੇ ਨਾਲ ਫਿਰ ਆਪਾਂ ਉਹ ਇੰਸਟਰੂਮੈਂਟ ਨੂੰ ਲੈਵਲ ਕਰ ਸਕਦੇ ਹਾਂ ਅੱਗੇ ਹੈਗਾ ਟੈਲੀਸਕੋਪ ਟੈਲੀਸਕੋਪ ਕੀ ਅਸੈਂਸ਼ਲ ਪਾਰਟ ਆਫ ਦਾ ਜਿਹੜਾ ਟੈਲੀਸਕੋਪ ਆ ਇਹ ਜਿਸ ਤਰ੍ਹਾਂ ਲੈਵਲ ਦੇ ਵਿੱਚ ਹੀ ਇਸ ਤਰ੍ਹਾਂ ਇਹਦੇ 'ਚ ਟੈਲੀਸਕੋਪ ਆ ਆਹ ਤੁਸੀਂ ਵੇਖਦੇ ਪਏ ਆ ਟੈਲੀਸਕੋਪ 10 ਨੰਬਰ ਜਿਹੜਾ ਵਾ ਉਹ ਟੈਲੀਸਕੋਪ ਹੈਗਾ ਟੈਲੀਸਕੋਪ ਦੇ ਵਿੱਚ ਆਈ ਪੀਸ ਆ ਓਬਜੈਕਟ ਗਲਾਸ ਆ ਇਹਦੇ 'ਚ ਡਾਇਆਫਰਾਮ ਆ ਡਾਇਆਫਰਾਮ 'ਚ ਕ੍ਰੋਸ ਹੇਅਰ ਲੱਗਾ ਹੁੰਦਾ ਵਾ ਤੇ ਜਿਹੜਾ ਕੋਈ ਵੀ ਆਪਾਂ ਜਿਹਨੂੰ ਸਾਈਟ ਕਰਨਾ ਵਾ ਕਿਸੇ ਬਿਲਡਿੰਗ ਦਾ ਕਾਰਨਰ ਆ ਜਾਂ ਰੇਂਜਿੰਗ ਰੋਡ ਆ ਆਪਾਂ ਫਿਰ ਉਹ ਕ੍ਰੋਸ ਹੇਅਰ ਦੇ ਨਾਲ ਆਪਾਂ ਉਹਨੂੰ ਦੇਖਣਾ ਜਿੱਦਾਂ ਲੈਵਲ 'ਚ ਕਰਦੇ ਸੀ ਉਹਦੀ ਫੋਕਸਿੰਗ ਕਰਨੀ ਆ ਫੋਕਸਿੰਗ ਬਾਏ ਆਈ ਪੀਸ ਫੋਕਸਿੰਗ ਬਾਏ ਫੋਕਸਿੰਗ ਸਕਰੂ ਲੱਗਾ ਹੁੰਦਾ ਵਾ ਤੇ ਆਪਾਂ ਮਤਲਬ ਫਿਰ ਉਹਨੂੰ ਅਰੇਂਜਮੈਂਟ
फोकस कर लेने हैं। कई जड़े अजकल मोस्टली जिन्ने भी थैडोलाइट आ रहे हैं उदे विच अरेंजमेंट फॉक्सिंग अरेंजमेंट लगा हुआ। यह देखो जी तुम क्लीयर हो जाऊगा हम सारा कुछ, यह जो बबल लगा है ये अपर प्लेट के उपर बबल लगा है जोड़ा इंस्ट्रूमेंट लैवल करने लिए यूज किया जाता। उपर वेखो ये टेंजन स्क्रू भी तुम नज़र आता होगा, ये पंजाबी दे विच आ गया। शीशे के गिलास कण का बुलबुला ते ग्रैजुएशन के नाल आत्मा का पद्धर लंबाई दिशा विच निर्धारित एक इकले जा दो पद्धर दो किते जांदे आ। आत्मक पद्धर नूं लैवलिंग हैड ते पैरां दे पेच विच एडजस्ट किया जाता ते दूरबीन जिहड़ी जरूरी हिस्से का जिहदे विच अख दे टुकड़ा जिहनूं आईपीस कहिंदे आ, क्रॉस हेयर आ, डायाफ्राम आ, ऑब्जेक्ट लेंस जिहड़ा उह लगा हुंदा जिवें लैवल दे विच लगा हुंदा सेम। पर की हुंदा वा वी जिहड़ा थैडोलाइट आ उहदे डायाफ्राम दे विच आपां जे स्टेरिया वायर ला दिंदे आ ते ओ जिहड़ा ट्रांजिट थैडोलाइट आ ओह फिर टैकोमीटर बन जांदा। इस तों बाद वर्टिकल सर्कल, वर्टिकल सर्कल की आ, सर्कल जिदा देखो थले होरीजेंटल थले लोअर प्लेट अपर प्लेट ही इस तरह एक वर्टिकल सर्कल होंदा उहदे दी दो प्लेटा होंदियां वा। तो सर्कल प्लेट सपोर्टड ऑन द होरीजेंटल एक्सेस ऑफ द इंस्ट्रूमेंट बिटवीन ए फ्रेम, एक ए फ्रेम आ। ए फ्रेम की तुसीं आ देखो पिछली फिगर नूं देखोगे इहदे विच तां नज़र आऊगा भी आ एक बबल दे नाल एक साइडां ते ए ए वांगू बनिया वा। ए फ्रेम की काम करदा वा जिहड़ा टैलीस्कोप नूं मतलब एडजस्ट करदा वा उहदे उपर वर्टिकल सर्कल लगा हुंदा ते सपोर्टड ऑन होरीजेंटल एक्सेस ऑफ द इंस्ट्रूमेंट बिटवीन ए फ्रेम। तो वर्टिकल सर्कल हैज ग्रेजुएशन 0 टू 90 तक फोर क्वाड्रेंट दिते हुंदे ने। वर्टिकल सर्कल मूव विद द टैलीस्कोप वैन इट रोटेट इन वर्टिकल प्लेन, मतलब जिहड़ा वर्टिकल सर्कल आ उह मूव करदा वा टैलीस्कोप दे अकॉर्डिंग। जे वह जीरो जीरो आपां मतलब जीरो जीरो साइड देखांगे इट मीनस जिहड़ी तुहाडी टैलीस्कोप आ उह बिल्कुल हॉरीजोंटल आ ते आपां वल्लों जीरो जीरो सैट कर लिया। उस तों बाद मन लो आपां साडी अख तों उपर जिहड़ा ऑब्जेक्ट आ जिवें मतलब कोई ट्री हैगा जां कोई टावर आ उहदा टॉप वेखदे आ ते टैलीस्कोप नूं फिर इनकलाइन तां नूं करना पऊगा ना, इट मीनस फिर उह एंगल बन जूगा, उह जिहड़ा एंगल होगा डैट इज एंगल ऑफ एलीवेशन। सो एंगल ऑफ एलीवेशन जिहड़ा आपां ਉਹ ਪੜ੍ਹ ਲਾਂਗੇ। ਜੇ ਆਪਾਂ ਉੱਪਰ ਖੜੇ ਹਾਂ ਮੰਨ ਲਓ ਕੋਈ ਖੱਡ ਆ, ਖੱਡ ਦੇ ਵਿੱਚ ਜਾ ਕੇ ਆਪਾਂ ਕੋਈ ਓਬਜੈਕਟ ਲੈਂਦੇ ਹਾਂ ਇਟ ਮੀਨਸ ਉਹ ਫਿਰ ਜਿਹੜਾ ਐਂਗਲ ਉੱਥੇ ਬਣੂਗਾ ਐਂਗਲ ਆਫ ਡਿਪਰੈਸ਼ਨ ਬਣੂਗਾ। ਸੋ ਵਰਟੀਕਲ ਸਰਕਲ ਕਲੈਂਪ ਟੈਂਜੈਂਟ ਸਕਰਿਊ ਆ 11 ਨੰਬਰ ਤੇ ਲੱਗਾ। ਟੈਂਜੈਂਟ ਸਕਰਿਊ ਕੀ ਆ, ਇਹ ਸਕਰਿਊ ਕੀ ਕੰਮ ਕਰਦਾ ਵਾ ਜਿਹੜਾ ਟੈਲੀਸਕੋਪ ਹੁੰਦੀ ਆ ਉਹਨੂੰ ਜੇ ਆਪਾਂ ਫਿਕਸ ਕਰਨਾ ਵਾ ਵੀ ਜੇ ਮਤਲਬ ਜਦੋਂ ਕੰਮ ਕਰਦੇ ਹਾਂ ਹਿੱਲ ਨਾ ਜਾਵੇ, ਜੇਕਰ ਇਹਨੂੰ ਟਾਈਟ ਕਰ ਦਿੰਦੇ ਹਾਂ ਤੇ ਜਿੱਥੇ ਆਪਾਂ ਟੈਲੀਸਕੋਪ ਨੂੰ ਫਿਕਸ ਕਰ ਦਾਂਗੇ ਉੱਥੇ ਟੈਲੀਸਕੋਪ ਫਿਰ ਉੱਥੇ ਰੁਕ ਜੂਗੀ, ਉਹ ਫਿਰ ਮੂਵ ਨਹੀਂ ਕਰੂਗੀ। ਸੋ ਕਲੈਂਪਿੰਗ ਦਾ ਵਰਟੀਕਲ ਸਰਕਲ ਰਿਸਟ੍ਰਿਕਟ ਦਾ ਮੂਵਮੈਂਟ ਆਫ ਟੈਲੀਸਕੋਪ ਇਨ ਦਾ ਵਰਟੀਕਲ ਪਲੇਨ। ਐਲਟੀਚਿਊਡ ਲੈਵਲ, ਐਲਟੀਚਿਊਡ ਲੈਵਲ ਇਹਨੂੰ ਕਈ ਵਾਰੀ ਕਈ ਜਿਹੜੇ ਸਰਵੇਅਰ ਆ ਜਾਂ ਇੰਜੀਨੀਅਰਸ ਆ ਉਹ ਕਹਿੰਦੇ ਆ ਐਲਟੀਚਿਊਡ ਬੱਬਲ ਵੀ ਕਹਿ ਦਿੰਦੇ ਆ। ਸੋ ਹਾਈਲੀ ਸੈਂਸਿਟਿਵ ਹੁੰਦਾ ਵਾ ਤੇ ਬੱਬਲ ਇਜ ਯੂਜ ਫੋਰ ਲੈਵਲਿੰਗ ਪਰਟੀਕੁਲਰਲੀ ਵੈਨ ਟੇਕਿੰਗ ਦਾ ਜਦੋਂ ਆਪਾਂ ਵਰਟੀਕਲ ਐਂਗਲ ਲੈਣੇ ਆ। ਸੋ ਇਹ ਜਿਹੜਾ ਬੱਬਲ ਆ ਉਦੋਂ ਮੋਸਟਲੀ ਆਪਾਂ ਇਹਦੀ ਯੂਜਫੁਲ ਹੁੰਦਾ ਵਾ ਤੇ ਆਪਾਂ ਮਤਲਬ ਵਰਟੀਕਲ ਐਂਗਲ ਲੈਣ ਵਾਲੇ ਫਿਰ ਜਾਂ ਵਰਟੀਕਲ ਐਂਗਲ ਜਾਂ ਕੋਈ ਵਰਟੀਕਲੀ ਓਬਜਰਵੇਸ਼ਨ ਲੈਣੀ ਆ ਵਾ ਤੇ ਆਪਾਂ ਫਿਰ ਉਹ ਜਿਹੜਾ ਬੱਬਲ ਆ ਜਿਹੜਾ ਵਰਟੀਕਲ ਬੱਬਲ ਆ ਜਾਂ ਅਲਟੀਚਿਊਡ ਬੱਬਲ ਆ ਉਹਨੂੰ ਫਿਰ ਜੀਰੋ ਉਹਨੂੰ ਫਿਰ ਸੈੱਟ ਕੀਤਾ ਜਾਂਦਾ। ਆਹ ਦੇਖੋ ਅਲਟੀਚਿਊਡ ਬੱਬਲ ਦੀ ਤੁਹਾਨੂੰ ਫਿਗਰ ਮੈਂ ਦਿਖਾਤੀ ਆ। ਇਹ ਸੈਂਸਿਟਿਵ ਲੈਵਲ ਟਿਊਬ ਕਾਲਡ ਅਲਟੀਚਿਊਡ ਬੱਬਲ ਇਜ ਅਟੈਚ ਟੂ ਦ ਟੋਪ ਆਫ ਟੀ ਫਰੇਮ, ਟੀ ਫਰੇਮ ਦੇ ਉੱਪਰ ਲੱਗਾ ਹੁੰਦਾ। ਬੱਬਲ ਇਜ ਬਰੋਟ ਟੂ ਬੀ ਸੈਂਟਰ ਬਾਏ ਕਲਿਪ ਸਕਰਿਊ ਤੇ ਇਹ ਮਿਰਰ ਇਜ ਪ੍ਰੋਵਾਈਡਡ ਔਨ ਦਾ। ਹੁਣ ਜਿਹੜਾ ਬੱਬਲ ਆ ਉਹਦੇ ਉੱਪਰ ਮਿਰਰ ਵੀ ਲੱਗਾ ਹੁੰਦਾ, ਰਿਫਲੈਕਟਿੰਗ ਮਿਰਰ, ਆਪਾਂ ਉਹਦੀ ਰਿਫਲੈਕਸ਼ਨ ਉਹ ਚ ਵੇਖ ਸਕਦੇ ਹਾਂ। ਇਹ ਪੰਜਾਬੀ ਦੇ ਵਿੱਚ ਸਾਰਾ ਆ ਗਿਆ। ਵਰਟੀਕਲ ਸਰਕਲ ਇਹ ਸਾਰਾ ਕੁਝ ਜੋ ਤੁਹਾਨੂੰ ਮੈਂ ਸਮਝਾ ਕੇ ਆਇਆ ਸੀ ਸਾਰਾ ਪੰਜਾਬੀ ਦੇ ਵਿੱਚ। ਏ ਫਰੇਮ ਸਟੈਂਡਰਡ ਆ, ਆਪਾਂ ਗੱਲ ਕੀਤੀ ਨਾ ਏ ਫਰੇਮ ਦੇ ਉੱਪਰ ਲੱਗਾ ਹੁੰਦਾ। ਟੂ ਫਰੇਮ ਆਰ ਪ੍ਰੋਵਾਈਡਡ ਔਨ ਦਾ ਅਪਰ ਪਲੇਟ ਟੂ ਸਪੋਰਟ ਦਾ ਟੈਲੀਸਕੋਪ। ਹੁਣ ਟੈਲੀਸਕੋਪ ਨੂੰ ਸਪੋਰਟ ਦੇਣ ਵਾਸਤੇ ਮੈਂ ਥੋੜੀ ਫਿਗਰ ਨੂੰ ਵੱਡਾ ਕਰਕੇ ਤੁਹਾਨੂੰ ਦਿਖਾ ਰਿਹਾ ਵਾਂ। ਆਹ ਦੇਖੋ ਏ ਵਰਗੀ ਸ਼ਕਲ ਆ ਤੇ ਟੈਲੀਸਕੋਪ ਉਹਦੇ ਉੱਪਰ
एडजस्ट की गई है। ये जो ए फ्रेम आनू मतलब आप कहने ए फ्रेम जनू स्टैंडर्ड कहा जाता, ये जड़िया लत्त व स्टैंडर्ड जनू ए फ्रेम कहा जाता। द वर्टिकल सर्कल एंड वर्टिकल वर्नीयर स्केल दीज फ्रेम आर नोन एज स्टैंडर्ड और ए फ्रेम। इस तो बाद कंपास आ, देखो थैडोलाइट के दे उपर जिदा आप प्रिजमैटिक कंपास आ, तो कई थैडलर के उपर आप कंपास भी लगी होंगी है जिद आप बेरिंग भी पढ़ सकते हैं। कई बार की होंगे वह भी जो आप गेल ट्रवर्स पुराने जो सर्वेयर आ जिदा मतलब वो की करना जो गेल ट्रवर्स करना होंगे तो फिर आप बेरिंग लैनी पैंती तो आप फिर डायरैक्ट थैडोलाइट से भी बेरिंग पढ़ सकते हैं। समटाइम सर्कुलर बॉक्स कंपास इज माउंटेड ऑन द वर्नियर स्केल बिटवीन द स्टैंडर्ड स्टैंडर्ड के विचकार इट प्रोवाइडेड टेकिंग द मैगनैटिक बेरिंग। अगे एक शब्द लिखे डबल्यू सी बी, डबल्यू सी बी का मतलब है ना होल सर्कल बेरिंग, मतलब जी बेरिंग जीरो तो लैके 360 डिग्री के आप कह सकते जी बेरिंग आप प्रिजमैटिक कंपास में पढ़ते होंगे सी। अगे अगर ट्राइवेट, ट्राइवेट की है इट इज सर्कुलर प्लेट हैविंग ए सेंट्रल थ्रेडेड होल, ये एक धागे वाला शेक हों। मैं फोटो दिखाई थी ना स्टार्टिंग जिसे धागा लमकता पाया तो प्लम बोव लमकई ही, ये मतलब वो प्लेट के मतलब जी आप स्टैंड कसते हैं। होल फिक्सिंग द थैडोलाइट ऑन द ट्राईपोड स्टैंड, ट्राईपोड स्टैंड से आप फिक्स करते हैं। सो इट इज आलसो कॉल्ड बेस लाइन, इनू बेस लाइन भी कहा जाता था। इस बाद अगर ट्राईपोड, ये ट्राई का मतलब हो गया तीन, पॉट मैंने हो गया पावे जिदा चार पावे चार पाई, उस चार पावे होंगे ना साडे घर सारे हो गया चार पाई। सो ये ट्राईपोड आ तीन लत्त वाला स्टैंड आ, ये द थैडोलाइट इज माउंटेड ऑन ए स्ट्रोंग ट्राईपोड वैन बीइंग यूज, जो आप फील्ड सर्वे करना वा तो जो ट्राईपोड आ वह मतलब आप यूज करना थैडोलाइट वास्ते स्ट्रोंग होना चाहिए वा, क्योंकि साइज इंस्ट्रूमेंट आ कॉस्टली इंस्ट्रूमेंट आ, जो स्टैंड माड़ा होगा तो इंस्ट्रूमेंट डैमेज ना हो जाए जो साड़ी रीडिंग गलत ना हो जाए। तो लैक्स ऑफ द ट्राईपोड आर सॉलिड और फ्रेम्ड, जिहड़ियां उहदियां लैक्स आ जां सॉलिड होनी चाहीदियां जां फ्रेम्ड कीतियां होनी चाहीदियां। एट द लोअर एंड ऑफ द लैक्स तुसीं वेखदे पए आ इहदी लत्तां दे थल्ले लोहे दे शूज लगे हुए आ, जिद्दां मतलब कहिंदे ना लोहे दी खुरी उहदे विच शू वांगू लग्गा होया ते उह की काम करदा वा, पॉइंटेड स्टील शूज आर प्रोवाइडेड टू गैट दैम पुश इन टू द ग्राउंड, जदों असीं सर्वे करना वा ते जिहड़ी ग्राउंड आ जिहड़ा स्टैंड आ उह किते मतलब स्लिप ना कर जाए हिल ना जाए आपां फिर की करदे आ उह ट्राईपोड दी स्टैंड नूं ग्राउंड दे विच फिक्स करना वा, ते जदों आपां नूं नापदे आ शू दे उपर पैर रखण वाला पैर हुंदा वा आपां नूं पैर दा नापदे आ ते उह जमीन दे विच धस जांदा उहदे नाल फिर वो इंस्ट्रूमेंट जिहड़ा वा वो हिलदा नहीं हैगा। तो ट्राईपोड हैड आर मेड स्क्रू ऑन द विच ट्राईविट, हुणे तुसीं ट्राईविट वेखी सी ना वो स्क्रू लगा हुंदा वा मेल स्क्रू, जिवें मतलब आपां वो स्क्रू जिहड़ा थैडोलाइट आ उहदे उहदे स्क्रू च आपां कस दिंदे आ ते थैडोलाइट फिर उहदे स्टैंड उपर फिक्स हो जांदा वा। सो मैं एक चीज़ होर इच ऐड करनी चाहांगा कि जदों आपां हिली एरिए दे विच सर्वे करांगे ते जिहड़ा ट्राईपोड स्टैंड वा कोशिश करनी है जिधर डाउनफॉल आ जिधर पहाड़ का डाउन आ उधर दो लत्त रखी जान ते एक लत्त जी जिधर अपवर्ड उधर नूं रखा जाए फिर जिहड़ा इंस्ट्रूमेंट आ वह वधिया स्टेबल रहिंदा वा। लो जी ये ट्राईपोड स्टैंड की कल्ले की फिगर आ गई, तुसीं वेख सकते हैं शूज लगे हैगे ने, इह शूज के उपर पैर रखने वाली चीज़ आ, इहनूं थले पैर नाल नपोगे जमीन च धस जूगा। यह देखो गौरमेंट आई टी फतेहगढ़ चूड़ियां दे विच बच्चों को प्रैक्टिकल करा रहे थे आप, कुछ स्नैप्स पुरानी है तो आप मतलब उहदे विच जिहड़ा थैडोलाइट आनू आप जो स्क्रू उहनू आप कसते पे हैं तो जिहड़ा इंस्ट्रूमेंट आ स्टैंड उपर फिक्स करते पे हैं। तुसीं इहनू वेख सकते हो भी जिहड़ा स्टैंड आ जिहड़ी उह आप पढ़ी सीगी कि आप मतलब ट्राईविट आ जिहड़ी सो स्टैंड फिक्स करते पे हैं तो फिर इस तो बाद इंस्ट्रूमेंट इतने सैट हो गया वा तो आप फिर इतने काम कर सकते। फिर अज दे लैक्चर के आप थैडोलाइट बारे, थैडोलाइट की चीज़ आ मैं फिर एक रिपीट कर दिना वा
हेडोलाइट एक इंस्ट्रूमेंट आ जिहदे नाल आपां होरिजेंटल ते वर्टिकल एंगल पढ़ते हैं, एक कंपास तो ज़्यादा एक्यूरेट आ, इहदी लीस्ट काउंट 10 सैकंड तो लैके 20 सैकंड आपां लैंदे हां, ते थैडोलाइट जिहड़े आ उह ट्रांजिट नॉन ट्रांजिट माइक्रोमीटर, फिर वर्नियर जिहड़े ट्रांजिट थैडोलाइट आ, फिर आप डिजिटल थैडोलाइट आ, टोटल स्टेशन भी एक थैडोलाइट का सुधरिया रूप आ, फिर आप मतलब पार्ट्स पढ़े जिदा लैवलिंग हैड आ, टेलीस्कोप आ, ये सारे इन बारे आप पार्ट्स बारे जानकारी ली आ, मैं आस आ कि काफ़ी कुछ जो आप समझा सके हैं। वैसे ये जो टॉस्क है प्रैक्टिकली टॉस्क है क्योंकि फील्ड करने वाला वा, फिर भी आप एक छोटी जी कोशिश की आनु समझा दी। मैं सारिया का बहुत बहुत धन्यवाद करता वा कि तुसी मतलब इन्ना समा दिता। सो मेरा नंबर तुहाडी स्क्रीन पर आ गया वा, मेरी ईमेल तुहाडी स्क्रीन पर आ गई आ, जे किसी नू इस PDF की लोड़ हो गए तो वह मैं वट्सअप नंबर आ मेरा, मैं वट्सअप कर सकता वा, तो मैं उन्होंने वो जी PDF भेज सकते हैं, तो हूँ जे किसी का कोई क्वैरी हो वो अपनी क्वैरी कर सकता। थैंक्स जी बहुत। किसी कोई क्वेरी कोई पूछ सकता वा किसी भी तरह का थैडोलाइट बारे कोई क्वेश्चन एनी क्वेश्चन इन योर माइंड यू हैव टू आस्क किसी भी तरह का कोई प्रश्न आडे मन च आता वा तुम ओनू पूछ सकते हैं क्योंकि अज का जरा टॉस्क आ वह बड़ा ही इंपोर्टेंट सीगा क्योंकि अज के युग में थैडोलाइट का सुधरिया रूप जो टोटल स्टेशन आ वो यूज हो रहा तो जिन्होंने टोटल स्टेशन आता वा वो बंदे जोड़े आ बहुत ज़्यादा पैसे जो लख रुपये तो उपर सैलरी सैट होंगी है। सो मैं फिर एक बार दोबारा रिपीट कर दा वा जे किसी कोई क्वेश्चन आ कोई क्वेरी आ कोई कर सकता। सर जेकर जिवें अपर प्लेट है तो लोअर प्लेट है रणदीप सर अनम्यूट करो जी अपने आप नूं। परमानेंट एडजस्टमेंट फंडामेंटल लाइन है दोवें प्लेट्स उन्होंने रिलेशन टेलीस्कोप का एक्सेस ऑफ टेलीस्कोप लाइन ऑफ कोलिमेशन ਉਹਦਾ ਰਿਲੇਸ਼ਨ ਜਿਹੜਾ ਵਾ ਉਹ ਮਤਲਬ ਆਪਾਂ ਬਣਾਇਆ ਜਾਂਦਾ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਕਿਉਂਕਿ ਜਿਹੜੀਆਂ ਪਲੇਟਸ ਆ ਇਹ ਦੋਵੇਂ ਮਤਲਬ ਸਾਡੇ ਨਾਲ ਗੌਰਮੈਂਟ ITI ਫਤਿਹਗੜ੍ਹ ਗੌਰਮੈਂਟ ITI ਕਲਾਨੌਰ ਤੋਂ ਪ੍ਰਿੰਸੀਪਲ ਭਾਤੀ ਜੀ ਜੁੜੇ ਆ ਰਣਦੀਪ ਸਰ ਠੀਕ ਹੈ ਜੀ ਫਿਰ ਕਰੀਏ ਜੀ ਐਂਡ ਤੇਰਾ ਨਹੀਂ ਕੋਈ ਤੇਰਾ ਨਾਮ ਮਾੜਾ ਲੱਗਦਾ ਫਿਰ ਮੈਨੂੰ ਭੱਜ ਕੇ ਚੜਾ ਦਿੰਦਾ।
रणदीप सर मैं करिए एंड जी, अनम्यूट करियो जी अपने आप नू रणदीप सर। रणदीप सर हाँ जी सर हेलो हाँ मैं करिए जी एंड फिर है ना मेनो हाँ जी कोई है क्या क्वेश्चन प्रेस पे आती जी प्लीज अगर एनी क्वेरी है तो अड्डी ते तुसी अपने आप नो अनम्यूट करके क्वेरी करो जी हाँ जी क्वेश्चन पूछ सकते हो जी अनम्यूट करके किसी भी तरह का कोई क्वेश्चन आप पूछ सकते हो जी। हाँ जी सत श्री अकाल सर। सत श्री अकाल जी जी मैं सर मेरा प्रश्न ही भी जिदा सर वर्नियर थर्टोलाइट है जेड़ा हाँ जी हाँ जी सर वो फिर वो सर्वे में काम नहीं होता नहीं जेड़ा बेसिक होने के लिए है बाकी कई जगह थे जब टोटल सेशन नहीं है उससे फिर वर्नियर थर्टोलाइट नहीं काम कर दिया मोस्टली वह जिधे जिसे मतलब क्योंकि वो कॉस्टली इंस्ट्रूमेंट था ते आपा मतलब जेड़ा उदा बेसिक समझने लिए वर्नियर थर्टोलाइट भी आजकल यूज ਕੀਤਾ ਜਾਂਦਾ ਮੋਸਟਲੀ ਕਾਲਜ ਦੇ ਵਿੱਚ ਜਿਹੜਾ ਬੱਚਿਆਂ ਨੂੰ ਪੜ੍ਹਾਉਣ ਲਈ ਜਾਂ ਮਤਲਬ ਜਿੱਥੇ ਮਤਲਬ ਜ਼ਿਆਦਾ ਐਕੂਰੇਟ ਕੰਮ ਨਹੀਂ ਕਰਨਾ ਜਾਂ ਜਿੱਥੇ ਕਾਸਟ ਆਫ ਵਰਕ ਜਿਹੜਾ ਘੱਟ ਆ ਉੱਥੇ ਆਪਾਂ ਯੂਜ ਕਰਦੇ ਹਾਂ ਹਜੇ ਵੀ ਕਰਦੇ ਹਾਂ ਠੀਕ ਹੈ ਸਰ ਠੀਕ ਹੈ ਜੀ ਹੋਰ ਕਿਸੇ ਦਾ ਕੋਈ ਕੁਐਸਚਨ ਆਇਆ ਬੈਟਰੀ ਕੇਸ ਦਾ ਆਇਆ ਮਤਲਬ ਹਾਂਜੀ ਸਰ ਸੈਟੋਲਾਈਟ ਜਦੋਂ ਤੁਸੀਂ ਮਤਲਬ ਪੜਾਉਣ ਦੇ ਉਹਦੇ ਵਿੱਚ ਬੈਟਰੀ ਕੇਸ ਇੱਕ ਆਇਆ ਆਪਸ਼ਨ ਵਿੱਚ ਜਿਹੜੀ ਉਹਦੇ ਚ ਕੀ ਆ ਜਿਹੜਾ ਡਿਜੀਟਲ ਸੈਟੋਲਾਈਟ ਆ ਉਹਦੇ ਚ ਬੈਟਰੀ ਲੱਗੀ ਹੁੰਦੀ ਆ ਮਤਲਬ ਦੋ ਦੋ ਬੈਟਰੀਆਂ ਮਿਲੀਆਂ ਹੁੰਦੀਆਂ ਵਾ ਤੇ ਉਹ ਆਪਾਂ ਬੈਟਰੀ ਚਾਰਜ ਕਰਕੇ ਆਪਾਂ ਉਹਦੇ ਚ ਲਾਉਣੀ ਹੁੰਦੀ ਆ ਤੇ ਫਿਰ ਉਹ ਵਰਕ ਕਰਦਾ ਵਾ ਬੈਟਰੀ ਕਿੱਟ ਹੈਗੀ ਆ ਠੀਕ ਹੈ ਜੀ ਹਾਂ आवाज नहीं चंगी तरह क्लियर हो रही जो तो काइंडली मैं तुहाडा क्वेश्चन नहीं सुन रहा ਸਰ ਮੈਂ ਕਹਿ ਰਿਹਾ ਵੀ ਜਿੱਥੇ ਤਰ੍ਹਾਂ ਹੀ ਵਰਕ ਕਰਦੇ ਮਤਲਬ ਕਿਸੇ ਬਿਲਡਿੰਗ ਦੇ ਹਾਂਜੀ ਹਾਂਜੀ ਉਹਦੇ ਤਾਂ ਇੱਕੋ ਇੱਕੋ ਟਾਈਟਲ ਲੈਟ ਯੂਜ਼ ਹੁੰਦਾ ਸਰ ਕਿਉਂਕਿ ਆਪਕੇ ਵੱਖ ਵੱਖ ਟਾਈਟਲ ਹੁੰਦੇ ਨਹੀਂ ਜਿਹੜੀ ਬਿਲਡਿੰਗ ਤੇ ਕੋਈ ਵੀ ਕੰਮ ਕਰਨਾ ਵਾ ਜਦੋਂ ਆਪਾਂ ਬਿਲਡਿੰਗ ਦੇ ਲਈ ਤੇ ਆਪਾਂ ਇੱਕ ਟਾਈਟਲ ਨੇ ਕੰਮ ਕਰਦੇ ਹਾਂ ਪਰ ਜਦੋਂ ਕਰਵ ਲਾਉਂਦੇ ਹਾਂ ਜਦੋਂ ਤੁਸੀਂ ਰੋਡ ਦੀ ਕਰਵ ਲਾਉਣੀ ਆ ਜਾਂ ਰੇਲਵੇ ਦੀ ਕਰਵ ਲਾਉਣੀ ਆ ਉੱਥੇ ਟੂ ਟਾਈਟਲ ਲਾਈਟ ਦੇ ਨਾਲ ਆਪਾਂ ਵਰਕ ਕਰਦੇ ਹਾਂ ਦੋ ਟਾਈਟੋਲਾਈਟ ਲਾ ਕੇ ਫਿਰ ਕਰਵ ਲਾਈ ਜਾਂਦੀ ਆ ਜਾਂ ਮਤਲਬ ਕਈ ਵਾਰੀ ਹਾਈਟ ਆਫ ਆਬਜੈਕਟ ਲੱਭਣਾ ਹੁੰਦਾ ਵਾ ਹਾਈਟ ਆਫ ਆਬਜੈਕਟ ਕੋਈ ਮੰਨ ਲਓ ਕੋਈ ਆਬਜੈਕਟ ਆ ਉਹ ਅੱਧਾ ਜਿਹੜਾ ਵਾ ਉਹ ਕੋਈ ਦਰਿਆ ਵਾ ਜਾਂ ਛੱਪੜ ਆ ਉਹਦੇ ਅੰਦਰ ਆ ਉੱਥੇ ਵੀ ਦੋ ਟਾਈਟੋਲਾਈਟ ਲਾ ਕੇ बहुत बहुत धन्यवाद सर बहुत अच्छा लेक्चर सी तुहाडा बहुत अच्छी इनफॉरमेशन दी है तुसी ਠੀਕ ਹੈ ਜੀ ਹੋਰ ਕਿਸੇ ਦਾ ਕੋਈ ਕੁਐਸਚਨ ਹੋਵੇ ਤਾਂ ਨਹੀਂ ਤੇ ਫਿਰ ਵਾਈਂਡ ਅਪ ਕਰੀਏ ਸਰ ਮਨਦੀਪ ਸਰ ਹਾਂਜੀ ਹਾਂਜੀ ਠੀਕ ਹੈ ਜੀ ਐਂਡ ਸਾਰਿਆਂ ਦਾ ਟਾਈਮ ਹੋ ਗਿਆ ਜੀ ਹਾਂ ਥੈਂਕ ਯੂ ਜੀ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਰਤੀਰ ਵੈਰੀ ਗੁੱਡ ਬਹੁਤ ਵਧੀਆ ਲੈਕਚਰ ਸੀ
थैंक यू सर, थैंक यू जी, बहुत धन्यवाद सर, ताड़ा आशीर्वाद सारा हैगा, ਤੁਸੀਂ ਇਨਾ ਪ੍ਰਾਪਤ ਕੀਤਾ। थैंक यू सर, थैंक यू। ਵਿਜੇਂਦਰ ਤਵਨ ਬੋਲ ਰਿਹਾ, ਮਨਦੀਪ ਇਕਮੈਂਟ ਰੈਂਡ ਨਾ ਕਰੀ ਤੇ ਆਪਣੇ ਕਾਫੀ ਇਨਸਟ੍ਰਕਟਰਸ ਜੁੜੇ ਹੋਏ ਆ, ਹੁਣੇ ਰਿਕਾਰਡਿੰਗ ਨਹੀਂ ਅਸੀਂ ਕਰਾਂਗੇ। ਸੁਖਜੀਤ ਸਿੰਘ, ਹਾਂ ਸੁਖਜੀਤ ਸਿੰਘ ਜੀ, ਸੁਖਜੀਤ ਸਿੰਘ ਜੀ ਅਨਮਿਊਟ ਕਰੋ। ਮਨਦੀਪ ਅਲੋ ਕਰਿਆ ਕਰੋ ਅਨਮਿਊਟ ਕਰਨ ਦੇ ਲਈ। ਹਾਂਜੀ ਸਰ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਕਿੱਦਾਂ ਲੱਗਾ ਲੈਕਚਰ? ਬਹੁਤ ਵਧੀਆ ਸਰ, ਬਹੁਤ ਵਧੀਆ ਸਮਝਾਇਆ। ਹੁਣ ਤੁਸੀਂ ਕਦੋਂ ਲੈਣਾ ਲੈਕਚਰ? ਸਟੂਡੈਂਟਸ ਆਏ ਹੋਏ ਸੀ ਇਹਦੇ ਵਿੱਚ? ਹਾਂਜੀ 10 ਸਟੂਡੈਂਟ ਆਏ ਸੀ ਸਰ। ਵੈਰੀ ਗੁੱਡ, ਉਹਨਾਂ ਨਾਲ ਕੋਈ ਗੱਲ ਕਰਨੀ ਚਾਹੋਗੇ? ਕੋਈ ਹੈਲੋ, ਇੱਕ ਮਿੰਟ ਵੇਖਦਾ ਜੀ ਹੁਣ ਕਿੰਨੇ ਮੌਜੂਦ ਆ। ਹਾਂ ਜੇ ਕੋਈ ਬੱਚੇ ਕੁਝ ਪੁੱਛਣਾ ਚਾਹੁੰਦੇ ਪੁੱਛ ਸਕਦੇ ਆ। ਹਾਂਜੀ ਅਨਮੋਲ ਸਿੰਘ, ਅਨਮੋਲ ਹਾਂ ਬੇਟਾ, ਆਪਣੇ ਆਪ ਨੂੰ ਅਨਮਿਊਟ ਕਰ ਸਕਦੇ ਹੋ ਤੁਸੀਂ। ਸਰ ਉਹ ਪਤਾ ਨੀ ਕਈਆਂ ਦੀ ਆਪਸ਼ਨ ਨੀ ਆ ਰਹੀ, ਜਿੱਦਾਂ ਪਹਿਲਾਂ ਮੇਰੀ ਵੀ ਆਪਸ਼ਨ ਨਹੀਂ ਚੱਲ ਰਹੀ। ਨਹੀਂ ਸੀ ਆ ਰਹੀ, ਉਹ ਥੋੜਾ ਜਿਹਾ ਉਹਨਾਂ ਵੱਲੋਂ ਹੋਸਟ ਵੱਲੋਂ ਦਾਨਿਸ਼ ਥੋੜੀ ਜੀ ਹੁਣ ਕਰ ਸਕਦੇ ਹੋ ਤੁਸੀਂ ਹੁਣ ਕਰਕੇ ਦੇਖ। ਦਾਨਿਸ਼, ਹਾਂ ਦਾਨਿਸ਼ ਬੇਟਾ, ਸਮਝ ਲੱਗ ਗਈ ਦਾਨਿਸ਼? ਹਾਂ ਜੀ ਸਰ ਜੀ। ਹਾਂ ਇਹ ਸੁਖਜੀਤ ਕੌਰ, ਸੁਖਜੀਤ ਕੌਰ ਤੁਹਾਡੀ ਲੜਕੀ ਹੈ ਮੇਰੇ ਖਿਆਲ, ਰਣਧੀਰ ਇਹ ਤੇ ਮੈਂ ਤੇਰੀ ਕਲਾਸ ਚ ਵੀ ਦੇਖੀ ਸੀ ਲੜਕੀ। ਸੁਖਜੀਤ ਕੌਰ, ਹਾਂ ਸੁਖਜੀਤ ਕੌਰ ਬੇਟਾ ਸਮਝ ਲੱਗ ਗਈ ਜਲਦੀ। ਇੱਕ ਲੜਕਾ, ਅੱਛਾ ਨਾਸਿਰ ਅਲੀ ਜੀ, ਨਾਸਿਰ ਅਨਮਿਊਟ ਕਰੋ ਆਪਣੇ ਆਪ ਨੂੰ। ਵੈਰੀ ਗੁੱਡ ਨਾਸਿਰ ਜੀ, ਨਾਸਿਰ ਜੀ। ਹਾਂਜੀ ਹਾਂਜੀ ਸਰ, ਹਾਂ ਇਹ ਨਾਸਿਰ ਅਲੀ ਸਾਰਿਆਂ ਦੇ ਲਈ ਬੱਚੋ, ਇਹ ਬੜੇ ਸੀਨੀਅਰ ਇਸੇ ਟ੍ਰੇਡ ਦੇ ਮਾਹਿਰ ਹੈਗੇ ਆ, ਬਹੁਤ ਹੀ ਸੀਨੀਅਰ ਇੰਸਟ੍ਰਕਟਰ ਹੈਗੇ। ਰਣਧੀਰ ਜੀ ਤੁਸੀਂ ਜਾਣਦੇ ਹੋ ਨਾਸਿਰ ਜੀ ਨੂੰ? ਸਰ ਮੈਂ ਇਹਨਾਂ ਦੀ ਗਾਈਡੈਂਸ ਨਾਲ ਚੱਲਦਾ ਜੀ, ਇਹ ਮੈਨੂੰ ਬਹੁਤ ਗਾਈਡ ਕਰਦੇ ਆ, ਜਿੰਨਾ ਤੁਸੀਂ ਕਹਿੰਦੇ ਨਾ ਵੀ ਆਹ ਕਰ ਲਓ, ਇਹਨਾਂ ਕੋਲ ਹੀ ਮੈਂ ਪੁੱਛਦਾ ਜੀ ਸਾਰਾ ਕੁਛ। ਇਹ ਬਹੁਤ ਹੀ ਐਕਸਪਰਟ ਹੈਗੇ ਨੇ, ਬਹੁਤ ਹੀ ਇਹਨਾਂ ਨੂੰ ਮੈਂ ਗੁਰੂ ਮੰਨਦਾ ਜੀ ਆਪਣਾ। ਨਾਸਿਰ ਅਲੀ ਜੀ ਨੂੰ ਪੁੱਛਦੇ ਆ ਕਿ ਲੈਕਚਰ ਕਿੱਦਾਂ ਦਾ ਸੀਗਾ ਤੇ ਇਹਦੇ ਚ ਕੋਈ ਹੋਰ ਇੰਪਰੂਵਮੈਂਟ ਹੋ ਸਕਦੀ ਨਾਸਿਰ? ਨਹੀਂ ਜੀ ਬਹੁਤ ਅੱਛਾ, ਪਹਿਲਾਂ ਹੀ ਮੈਂ ਦੇਖਿਆ ਸੀਗਾ, ਰਣਧੀਰ ਜੀ ਨੇ ਮੈਨੂੰ ਦਿਖਾਇਆ ਸੀ, ਬਹੁਤ ਜ਼ਬਰਦਸਤ। ਇਹਨਾਂ ਨੂੰ ਸਰ ਪੁੱਛ ਕੇ ਫੇਰ ਹੀ ਸ਼ੁਰੂਆਤ ਕਰਦਾ, ਕਿਉਂਕਿ ਐਕਸਪਰਟ ਹੈਗੇ ਨੇ ਸਾਰੇ, ਇਸ ਕਰਕੇ ਇਹਨਾਂ ਨੂੰ ਪੁੱਛ ਕੇ ਤੇ ਫੇਰ ਹੀ ਜਦੋਂ ਅਲਾਓ ਕਰਦੇ ਆ, ਕਿਉਂਕਿ ਪਹਿਲਾਂ ਇਹ ਕਾਫੀ ਗਾਈਡ ਕਰਦੇ ਸਾਨੂੰ ਜੀ, ਮਤਲਬ ਸਰਵੇ ਲਈ। ਤੁਸੀਂ ਕੋਈ ਹੋਰ ਵੀ ਗੱਲ ਕਰ ਸਕਦੇ ਹੋ, ਤੁਸੀਂ ਬੜੀ ਰਿਕਾਰਡਿੰਗ ਨਹੀਂ ਕਰ ਸਕਦੇ ਜੀ, ਕੋਈ ਆਪਸ ਚ ਗੱਲ ਕਰਨਾ ਚਾਹੁੰਦੇ ਹੋ। ਨਾਸਿਰ ਜੀ ਪੂਰਾ ਗਰੁੱਪ ਤਿਆਰ ਕਰੋ 2-3 ਟ੍ਰੇਡਾਂ ਦਾ ਆਪਣੇ ITI ਪਟਿਆਲਾ ਤੋਂ, ਜਿਹੜੀਆਂ ਟ੍ਰੇਡਸ ਅਸੀਂ ਹਜੇ ਤੱਕ ਕਵਰ ਨਹੀਂ ਕੀਤੀਆਂ, ਡੀਜ਼ਲ ਮਕੈਨਿਕ, ਹੌਸਪੀਟੈਲਿਟੀ, ਠੀਕ ਹੈ? ਹਾਂਜੀ ਹੌਸਪੀਟੈਲਿਟੀ ਤੇ ਸਾਡੇ ਤੁਸੀਂ ਜਾਣਦੇ ਹੀ ਹੋ, ਬੜੇ ਅੱਛੇ ਟੀਚਰ ਨੇ ਸਾਡੇ ਕੋਲ, ਬਹੁਤ ਧੰਨਵਾਦ ਅਦਰ ਦੈਨ ਪੰਜਾਬ ਪੀਪਲ ਹੂ ਹੈਵ ਜੁਆਇਨਡ ਦਿਸ ਲੈਕਚਰ ਆਈ ਹੋਪ ਯੂ ਹੈਵ ਅੰਡਰਸਟੂਡ ਆਲ ਦੀਸ ਥਿੰਗਸ ਬਟ ਸਲਾਈਡਸ ਵਰ ਇਨ ਇੰਗਲਿਸ਼ And if you request to Nimmi, we can take this lecture in Hindi or in any language you feel comfortable. We will do that formality also with the assistance of Nimmi. So thank you very much. Mandeep, okay, end the meeting. Next meeting. Okay, sir. Okay, thank you.